कार होत नित बापे का करे प्रेम सो दास कृपा दृष्ट जिसको पिखत तिसके ज्ञान प्रकाश। वाहिगुरु जी का खालसा वाहिगुरु जी की फतेह। परम सत्कार योग सन्मान योग गुरु का खास रूप गुरु खालसा साध संगत जिनके भाग बड़े हैं भाई तिन साधु संग मुख जुरे बहुत ही बड़े भाग हैं कि दीन दुनिया के मालक सतगुरु धन धन गुरदेव जिस संग हर जपे गुर कृपाल जब पए ता अवगुण सब छपे। ऐसे सतगुरु श्री गुरु ग्रंथ साहिब जी महाराज गुरुदेव जी दे पावन पवित्र चरणा कमलां च संध्या समय दे संध्या वेले दे दीवाना च हाजरियां भर के नेता प्रति कतर होके सतगुरां दा इतिहास श्री गुरु अमरदास साहिब जी महाराज जी दी पावन पवित्र कथा बहुत ही श्रद्धा भावना सत्कार नाल सरवण कर रहे हो। दीन दयाल सतगुरु गुरु अमरदास साहिब जी महाराज पातशाह जी की उपमा बादशाह अकबर तक भी पहुंची है। अकबर बादशाह जो चित्तौड़गढ़ का किला फतेह कर रहा सी काफी समय तो घेरा पाई बैठा सी पर किला जित नहीं सकया। बड़े पीर फकीर मनाए आखिरकार गुरु अमरदास साहब दे कोल सेवक भेजिया। सेवक ने सतगुरां कोल आके बेनती की कि अकबर बादशाह की बेनती है कि वह चित्तौड़गढ़ का किला फतेह करना चाहता है। सतगुरां ने वचन किया कि जदों बौली का कड़ टुटेगा उधर चित्तौड़गढ़ का किला फतेह होगा। यह सुन के सेवक इत्थे ही रहण लगा। जिस वक्त कड़ टुटिया वह वार तरीक महीना लिख लिया समा लिख लिया। अकबर बादशाह कोल पहुंचया उसे समय उसे वार उसे तरीक नूं चित्तौड़गढ़ का किला फतेह होया। अकबर बड़ा खुश होया कहण लगा जदों लाहौर जावांगा उन्हां दे दर्शन करके जावांगा। एक गुरु का सिख है भाई गंगो शाहूकार है बड़ा धनवान सी पैसे का ही लैण देण करदा सी। बड़ा वड्डा घाटा पै गया गरीबी आ गई नुकसान हो गया। गुरु अमरदास साहब की महिमा सुन के सतगुरां दे चरणां च आया बेनती कीती। सतगुरां हुक्म कीता भाई गंगो दिल्ली चला जा उत्थे जा के दुकान कर ले तेरा कारोबार वधिया चलेगा। सतगुरां दा बचन मन के दिल्ली जाके कारोबार शुरू कीता। एक पठान दा एक लख सोने दियां शर्फियां सोने दे दिनार वो दिल्लियों लाहौर पचा के हुंडी देनी सी वो हुंडी दे के उस तों बाद इहदा कारोबार वध गया। एक ब्राह्मण ने गुरु साहब नूं बेनती कीती कि महाराज मैं लड़की दी शादी करनी है मैनू कुछ धन की लोड़ है। सतगुरां ने 50 रुपए की हुंडी लिख के दिती भी जाके भाई गंगो दे कोलों दिल्ली लै ली। सतगुरां की हुंडी वेख के चुप कर गया ते इनकार कर दिता भी मैं पैसे नहीं देने। गुरु साहब तो बेमुख होया उस दिन तो बाद फिर घर दे विच घाटा शुरू हो गया। जदों धर्म अर्थ देण वास्ते मन दे विच मुनकर होया ते उसे वक्त नुकसान होया रंक बन गया।
अपनी गलती का पछतावा होया, फिर गुरु साहब के चरणा च आया। बौली साहब की सेवा चल रही थी, सेवा की गुरु साहब एक दिन इन्ने प्रसन्न होए, कोल सद लिया, कहिंदे आओ गंगू शाह। उस दिन तो बाद फिर शाहूकार बना दिता, आख्या जाओ जाके हुण सिखी का प्रचार करो। तो गंगू शाह तो फिर अगे गंगू शाहियां का जिहड़ा पंथ है वह चलता है। गंगू शाहियां का बहुत वड्डा फिरका, अज भी उन्हां दे कई स्थान ने गंगू शाहियां दे। ਉਹ ਗੁਰੂ ਅਮਰਦਾਸ ਸਾਹਿਬ ਜੀ ਦੀ ਬਖਸ਼ਿਸ਼ ਵਾਲੇ ਸਨ। ਇਹ ਕਥਾ ਆਪ ਜੀ ਨੇ ਕੱਲ੍ਹ ਦੇ ਪ੍ਰਕਰਣਾਂ ਵਿੱਚ ਸਰਵਣ ਕੀਤੀ ਹੈ। ਬੌਲੀ ਸਾਹਿਬ ਦੀ ਸੇਵਾ ਚੱਲ ਰਹੀ ਹੈ, ਉਸ ਸੇਵਾ ਵਿੱਚ ਬੜੀਆਂ ਕਲਾਵਾਂ ਵਰਤਰੀਆਂ ਨੇ। ਆਓ ਮਨ ਬਿਰਤੀਆਂ ਇਕਾਗਰ ਕਰਕੇ ਗੁਰੂ ਸਾਹਿਬ ਦਾ ਪਵਿੱਤਰ ਇਤਿਹਾਸ ਸਰਵਣ ਕਰੀਏ। ਸਰਵਣ ਕਰਨ ਤੋਂ ਪਹਿਲਾਂ ਗੁਰੂ ਚਰਨਾਂ ਦਾ ਧਿਆਨ ਹਿਰਦੇ ਚ ਧਾਰਨ ਕਰਦਿਆਂ ਆਪਣੇ ਜੀਵਨ ਤੇ ਰਸਨਾਂ ਦੇ ਕਲਿਆਣ ਨਿਮਿਤ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ ਕਾਰ ਹੋਤ ਨਿਤ ਬਾਪਿਕਾ, ਕਰੇ ਪ੍ਰੇਮ ਸੋ ਦਾਸ। ਗੋਇੰਦਵਾਲ ਸਾਹਿਬ ਦੀ ਪਵਿੱਤਰ ਪਾਵਨ ਧਰਤੀ ਤੇ ਬੜਾ ਵੱਡਾ ਤੀਰਥ ਲੱਗ ਰਿਹਾ ਹੈ। ਬੌਲੀ ਸਾਹਿਬ ਲੱਗ ਰਹੀ ਹੈ, ਗੁਰੂ ਅਮਰਦਾਸ ਸਾਹਿਬ ਜੀ ਲਵਾ ਰਹੇ ਨੇ। ਬੌਲੀ ਸਾਹਿਬ ਦੀ ਸੇਵਾ ਚੱਲ ਰਹੀ ਹੈ ਔਰ ਬਹੁਤ ਸਾਰੇ ਦਾਸ ਸੇਵਕ ਦੂਰੋਂ ਦਰੇਡਿਓਂ ਆ ਕੇ, ਕੋਈ ਉੱਤਰ ਤੋਂ, ਕੋਈ ਦੱਖਣ ਤੋਂ, ਕੋਈ ਪੂਰਬ ਤੋਂ, ਕੋਈ ਪੱਛਮ ਤੋਂ, ਚਾਰਾਂ ਦਿਸ਼ਾਵਾਂ ਤੋਂ ਬਹੁਤ ਸਾਰੇ ਜਿਹੜੇ ਪ੍ਰੇਮੀ ਦਾਸ ਨੇ, ਪ੍ਰੇਮੀ ਸੇਵਕ ਨੇ, ਉਹ ਆ ਕੇ ਗੋਇੰਦਵਾਲ ਸਾਹਿਬ ਬੌਲੀ ਸਾਹਿਬ ਦੀ ਸੇਵਾ ਕਰ ਰਹੇ ਹਨ। ਕਿਰਪਾ ਦ੍ਰਿਸ਼ਟ ਜਿਸ ਕੋ ਪਿਖਤ, ਤਿਸ ਕੇ ਗਿਆਨ ਪ੍ਰਕਾਸ਼। ਸੇਵਕ ਪ੍ਰੇਮ ਨਾਲ ਸੇਵਾ ਕਰਦੇ ਨੇ। ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਸੇਵਾ ਕਰਦੇ ਸੇਵਕਾਂ ਵੱਲ ਵੇਖਦੇ ਨੇ। ਜਿਸ ਵੀ ਸੇਵਕ ਤੇ, ਜਿਸ ਵੀ ਸੇਵਾਦਾਰ ਤੇ ਆਪਣੀ ਕਿਰਪਾ ਭਰੀ, ਰਹਿਮਤ ਭਰੀ ਦ੍ਰਿਸ਼ਟੀ ਨਾਲ ਵੇਖਦੇ ਨੇ, ਬਸ ਉਹਦੇ ਕਲੇਸ਼ ਕੱਟ ਕੇ ਉਹਦੇ ਅੰਦਰ ਗਿਆਨ ਦਾ ਪ੍ਰਕਾਸ਼ ਕਰ ਦਿੰਦੇ। ਸਤਿਗੁਰਾਂ ਦੀ ਵੇਖਣੀ ਵਿੱਚ ਹੀ ਇੰਨੀ ਬਰਕਤ ਹੈ ਕਿ ਜਿਹੜੇ ਸੇਵਕ ਸੇਵਾ ਕਰ ਰਹੇ ਨੇ ਉਹਨਾਂ ਵਿੱਚ ਜਿਹਦੇ ਤੇ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਆਪਣੀ ਕਿਰਪਾ ਭਰੀ ਦ੍ਰਿਸ਼ਟੀ ਨਾਲ ਵੇਖਦੇ ਨੇ, ਉਹਦੇ ਸਾਰੇ ਕਲੇਸ਼, ਸਾਰੇ ਦੁੱਖ ਸਤਿਗੁਰੂ ਕਿਰਪਾ ਕਰਕੇ ਹਰ ਲੈਂਦੇ ਹਨ। ਜੋ ਪਈ ਲਿਆਏ ਈਟਕਾ ਕਰ ਦਮ ਕਰਕੇ। ਹੋਰ ਕੋਈ ਗਾਰਾ ਬਣਾ ਕੇ, ਗਾਰੇ ਦੀਆਂ ਇੱਟਾਂ ਲੈ ਕੇ, ਗਾਰਾ ਲੈ ਕੇ ਆ ਰਿਹਾ, ਕਿਉਂਕਿ ਚਿਣਵਾਈ ਹੋ ਰਹੀ ਸੀ, ਤੇ ਕੋਈ ਤਾਂ ਗਾਰਾ ਲੈ ਕੇ ਆ ਰਿਹਾ, ਕਿਸੇ ਨੇ ਸਿਰ ਤੇ ਇੱਟਾਂ ਚੁੱਕੀਆਂ ਹੋਈਆਂ ਤੇ ਇੱਟਾਂ ਦੀ ਪੰਡ ਭਰ ਕੇ ਮੋਢਿਆਂ ਤੇ ਚੁੱਕ ਕੇ ਕੋਈ ਇੱਟਾਂ ਲਿਆ ਕੇ ਸੇਵਾ ਕਰ ਰਿਹਾ। ਚੂਨਾ ਪ੍ਰਥਮ ਸੁਨੀਕ ਸੁਧਰ ਕੇ, ਕਈ ਚੂਨਾ, ਕਿਉਂਕਿ ਉਹਨਾਂ ਸਮਿਆਂ ਚ ਚੂਨੇ ਦੀ ਵਿੱਚ ਮਿਲਾ ਕੇ ਚਿਣਾਈ ਕੀਤੀ ਜਾਂਦੀ ਸੀ। ਅੱਜ ਕੱਲ ਤਾਂ ਹੋਰ ਚਿਣਾਈ ਦੇ ਸਾਧਨ ਨੇ, ਸੀਮੰਟ ਆਦਿਕ ਚੱਲਦਾ, ਉਹਨਾਂ ਸਮਿਆਂ ਚ ਚੂਨੇ ਨਾਲ ਚਿਣਾਈ ਹੁੰਦੀ ਸੀ ਤੇ ਗਾਰੇ ਵਿੱਚ ਚੂਨਾ ਮਿਲਾ ਕੇ ਫਿਰ ਚੂਨੇ ਨਾਲ ਪਕਿਆਈ ਬਣਦੀ ਸੀ। ਤੋ ਉਸ ਵਕਤ ਕਈ ਸਿੱਖ ਚੂਨਾ ਬਰੀਕ ਪੀ ਕੇ ਤੇ ਚੰਗੀ ਤਰ੍ਹਾਂ ਚੂਨੇ ਨੂੰ ਸੁਧਾਰ ਕੇ ਚੂਨਾ ਬਣਾ ਕੇ ਲਿਆਉਂਦੇ ਹਨ। ਪੀਸੈ ਚਾਕੀ ਮੈਂ ਕਰ ਪ੍ਰੇਮ, ਚੱਕੀ ਦੇ ਵਿੱਚ ਚੂਨਾ ਪਾ ਕੇ ਉਹਨੂੰ ਚੰਗੀ ਤਰ੍ਹਾਂ ਬਰੀਕ ਪੀਸਦੇ ਨੇ, ਕਿਉਂਕਿ ਮੋਟਾ ਚੂਨਾ ਜਿਹੜਾ ਉਹਦੀ ਪਕੜ ਨਹੀਂ ਬਣਦੀ, ਉਹਨੂੰ ਬਰੀਕ ਪੀਸ ਕੇ ਆਟੇ ਵਾਂਗੂ, ਤਾਂ ਉਹਦਾ ਅੱਗੇ ਫਿਰ ਉਹਦਾ ਇਸਤੇਮਾਲ ਕੀਤਾ ਜਾਂਦਾ, ਉਹਦੀ ਵਰਤੋਂ ਕੀਤੀ ਜਾਂਦੀ ਹੈ। ਤੋ ਚੂਨਾ ਜਿਹੜਾ ਹੈ ਉਹ ਗੁਰੂ ਕੇ ਸਿੱਖ ਚੱਕੀ ਵਿੱਚ ਪਾ ਕੇ ਚੰਗੀ ਤਰ੍ਹਾਂ ਉਹਨੂੰ ਬਰੀਕ ਪੀਸਦੇ ਨੇ। ਬਹੁਤ ਭਾਰੀ ਮਿਹਨਤ ਹੁੰਦੀ ਹੈ ਇਸ ਸਾਰੇ ਕੰਮ ਦੇ ਵਿੱਚ, ਸੇਵਾ ਵਿੱਚ, ਪਰ ਗੁਰੂ ਕੇ ਸਿੱਖ ਗੁਰੂ ਨਿਮੇਤੇ ਸੇਵਾ ਕਰਦੇ ਨੇ, ਚੂਨਾ ਬਰੀਕ ਪੀਸ ਕੇ ਲਿਆਉਂਦੇ ਹਨ। ਸਿਰ ਤਰ ਕਰ ਗਮ ਨੇ ਹਿਤ ਛੇਮ, ਤਸਲੇ ਭਰ ਭਰ ਕੇ ਚੂਨੇ ਦੇ ਗਾਰੇ ਦੇ ਮਿਲਾ ਕੇ ਤੇ ਸਿਰ ਤੇ ਭਰ ਕੇ ਚੁੱਕ ਕੇ ਰੱਖਦੇ ਨੇ।
मन दे विच इक्को कांखा हुंदी है भी जे गुरु की सेवा करांगे, ये बौली साहब की सेवा गुरु की सेवा है, ये सेवा करके सानू मुक्ति मिलेगी, सानू सुख मिलेगा। गुरु की सेवा करके सुख की प्राप्ति हुंदी है। छेम नाम मुक्ति का भी है, छेम नाम सुख का भी है। मुक्ति का जिहड़ा सुख है वह गुरु की सेवा करके मिलता है। ये भावना रख के, ये इच्छा रख के जितने गुरु के सिख ने ओ मुक्ति प्राप्ति की इच्छा रख के सेवा करते हैं। किस को किम कोई ने कहे, जिन्ने भी सेवक सेवा कर रहे ने सब अपने आप ही कर रहे ने। कोई किसी नु ये नहीं कहता तू फलाने इटा लेके आ, तू गारा लेके आ, तू चूना लेके आ, किसी नु कहना नहीं पैंदा। सब अपने आप ही सेवा कर रहे ने। आपे करन सेव शुभ चहे, सब आपो अपनी सेवा कर रहे ने। कोई किसी नु विच आके नहीं कहता भाई तू आ काम कर दे, क्योंकि सेवा तो सारे की सांझी है। अज वेखण विच आउंदा है कि गुरुद्वारा साहब की परिक्रमा विच किते डुन्ना भी पिया होवे ना, कड़ा प्रसाद की देग वाला डुन्ना भी डिगा होवे, ते उन्हों चुकन की बजाय सिख की करते ने दफ्तर च पहुंचते ने शिकायत करन वास्ते, जी तर तुसी सेवादार कादे वास्ते रखे ने जी, ये सेवा नहीं करते। भी इन्हां नूं कहो भी ये डुन्ना चुक के डस्टबीन विच क्यों नहीं पाउंदे। इत्थों तक भी कई शिकायतां लैके आउंदे भी जिन्नी तू शिकायत करन वास्ते दफ्तर तक पहुंचे हैं, जिन्ना गुरुद्वारा सेवादारां दा उन्ना तेरा भी है। वो सेवा तू भी अपने हथी कर सकदा, जरूरी तो नहीं भी सारी जिम्मेवारी प्रबंधकां दी है। गुरु घर का जिहड़ा प्रबंध है वह सारी संगत का है। इस करके सारी संगत एक दूजे नूं ना कहा करो भाई ये काम तू कर दे तू कर दे, जिन्हें भी करना वो आप ही करे। बौली साहब की सेवा चल रही, सैकड़े सिख ने, यह नहीं कहते फलाने तू इटा फड़ा दे, फलाने भाई तू आ गारा लिया के रख दे, तू मिट्टी लिया के रख दे। सारे जिन्हें सेवक ने बिना कहा किसी के एक दूजे के कहे बिना सब अपनी अपनी सेवा अपना समझ के भी एक गुरु की सेवा है। तो सतगुरां की सेवा जिहड़ी है सफल है, सतगुर की सेवा सफल है। जे को करे चित लाए, जिहड़ा चित ला के सेवा करेगा उन्हूं फल की प्राप्ति होवेगी, उन्हूं मुक्ति की प्राप्ति होवेगी। ये इच्छा रख के सारे सेवक सेवा करते ने, अपनी समझ के सेवा करते हैं। एक आवे एक ले ले जाए, एक आ रहे ने लैके मिट्टी भर के, कोई गारा भर के लिया रहा है, कोई चूना भर के लिया रहा है, इसे तरह कोई इटा की टोकरी भर के लै आ रहा है, कोई लिया के सट रहा है, तो कोई लैण वास्ते जा रहा है। एदा एक आ रहे ने एक जा रहे ने। कारीगर के ढिग पहुंचाए, जेडे कारीगर मिस्त्री लगे ने चुनवाई करन वास्ते, उना तक इटा गारा चूना आदक जेड़ा है वह सेवक जेड़े ने सेवा करन वाले उना कारीगरा तक आप पहुंचदा करदे हन। ज्यों ज्यों करे प्रीत सो सेवा, त्यों त्यों लखें सब की गुर देवा। जिमें जिमें प्रीत नाल सेवा करदे ने तिवें तिवें सब सतगुरु सच्चे पातशाह जी उन्हां दी प्रीत वेखदे, सेवा करन वालियां दी भावना वेखदे। सब दियां भावनावां वक्खो वक्खरियां ने, सारियां दियां भावनावां एक नहीं हो सकदियां, हर एक दी भावना वक्खो वक्खरी। किसे दी भावना है कि सेवा इस ढंग नाल करनी चाहिदी है, किसे दी भावना कि इस ढंग नाल करनी चाहिदी, तरीके सारियां दे नहीं मिलदे। सब दियां भावनावां ने, जिहो जिहो जी किसे दी भावना है गुरु अमरदास साहब जी महाराज जी अगों फिर ओहो जिही फल दिंदे ने। जैसी कोई प्रीत करदा है सतगुरु जी अगों उसे तरह उन्हां दियां कामनावां पूरियां करदे। श्री गुरुदेव तिन्हां दे मन दी प्रीत जाण के पूरे मनो कामना तिनकी व्यापक जोत सबन में जिनकी। सतगुरु सच्चे पातशाह जी उसे तरह उन्हां दियां भावनावां पूर्ण करदे जिवें किसी दी कामना है, क्योंकि सतगुरां दी मूरत तां सारिआं विच व्यापक है ना।
ਜਿੰਨੇ ਸੇਵਕ ਸਿੱਖ ਸੇਵਾ ਕਰ ਰਹੇ ਨੇ ਉਹਨਾਂ ਅੰਦਰ ਵੀ ਤਾਂ ਗੁਰੂ ਅਮਰਦਾਸ ਜੀ ਦੀ ਜੋਤ ਬਿਰਾਜਦੀ ਹੈ। ਇਸ ਕਰਕੇ ਸਾਰਿਆਂ ਦੇ ਅੰਦਰ ਵਰਤਦੇ ਨੇ ਤੇ ਜਿਸ ਦੇ ਅੰਦਰ ਜੋ ਕਾਮਨਾ ਹੈ ਉਹ ਸਤਿਗੁਰੂ ਜੀ ਜਾਣੀ ਜਾਣ ਸਾਹਿਬ ਜੀ ਜਾਣਦੇ ਨੇ ਔਰ ਸਭ ਦੀਆਂ ਕਾਮਨਾਵਾਂ ਗੁਰੀ ਬਨਵਾਜ ਪਾਤਸ਼ਾਹ ਜੀ ਪੂਰੀਆਂ ਕਰਦੇ ਹਨ। ਇੱਕ ਸਿੱਖ ਕਾਬਲ ਮੈਂ ਰਹੇ। ਖਾਲਸਾ ਜੀ ਇਸੇ ਤਰ੍ਹਾਂ ਸੇਵਾ ਚੱਲ ਰਹੀ ਹੈ ਬੋਲੀ ਸਾਹਿਬ ਦੀ ਔਰ ਗੁਰੂ ਘਰ ਦਾ ਇੱਕ ਸਿੱਖ ਹੈ ਜਿਹੜਾ ਕਾਬਲ ਚ ਰਹਿੰਦਾ ਹੈ। ਕਾਬਲ ਵਿੱਚ ਵੀ ਗੁਰੂ ਕੀ ਬਹੁਤ ਸਿੱਖੀ ਫਲੀ ਭੂਤ ਰਹੀ ਹੈ। ਹੁਣ ਵੀ ਕਈ ਪਰਿਵਾਰ ਕਾਬਲ ਚ ਗੁਰਸਿੱਖਾਂ ਦੇ ਰਹਿੰਦੇ ਨੇ। ਮਹਾਰਾਜ ਗੁਰੂ ਨਾਨਕ ਸਾਹਿਬ ਦਾ ਪਾਵਨ ਸਥਾਨ ਵੀ ਹੈ ਕਾਬਲ ਵਿੱਚ। ਕਿਸੇ ਸਮੇਂ ਸਤਿਗੁਰਾਂ ਨੇ ਕਾਬਲ ਨੂੰ ਗੁਰਸਿੱਖੀ ਦਾ ਘਰ ਵੀ ਲਿਖਿਆ ਹੁਕਮਨਾਮਿਆਂ ਵਿੱਚ। ਇਹ ਤਾਂ ਜਦੋਂ ਵੰਡਾਂ ਹੋਈਆਂ ਨੇ ਉਸ ਸਮੇਂ ਕਾਬਲ ਵਿੱਚੋਂ ਬਹੁਤ ਸਾਰੇ ਸਿੱਖ ਇੱਧਰ ਨੂੰ ਆ ਗਏ। ਪਹਿਲਾਂ ਕਾਬਲੀ ਸਿੱਖਾਂ ਨੇ ਬੜੀ ਗੁਰੂ ਘਰ ਦੀ ਸੇਵਾ ਕੀਤੀ। ਹੁਣ ਵੀ ਕਾਬਲੀ ਸਿੱਖ ਜਿਹੜੇ ਕੁਝ ਦਿੱਲੀ ਆ ਗਏ ਨੇ, ਕੁਝ ਹੋਰ ਸ਼ਹਿਰਾਂ ਦੇ ਵਿੱਚ ਰਹਿ ਰਹੇ ਨੇ, ਹੁਣ ਵੀ ਉਹ ਬੜੀ ਭਾਵਨਾ ਨਾਲ ਗੁਰੂ ਘਰ ਦੀ ਸੇਵਾ ਕਰਦੇ ਨੇ। ਤੇ ਕਾਬਲ ਵਿੱਚ ਇੱਕ ਗੁਰੂ ਘਰ ਦਾ ਸਿੱਖ ਰਹਿੰਦਾ। ਗੁਰੂ ਅਮਰਦਾਸ ਸਾਹਿਬ ਜੀ ਦੇ ਸਮੇਂ ਦਾ ਇਹ ਬਚਨ ਹੈ ਕਿ ਗੁਰੂ ਘਰ ਦਾ ਇੱਕ ਕਾਬਲ ਦਾ ਰਹਿਣ ਵਾਲਾ ਸਿੱਖ ਹੈ। ਪਤੀ ਬ੍ਰਤਾ ਇਸਤਰੀ ਜਿਸ ਹੈ। ਕਾਬਲ ਦਾ ਇਹ ਜਿਹੜਾ ਸਿੱਖ ਹੈ ਇਹਦੀ ਇੱਕ ਇਸਤਰੀ ਹੈ ਔਰ ਉਹ ਇਸਤਰੀ ਪਤ ਬਰਤਾ ਧਰਮ ਚ ਪੱਕੀ ਹੈ। ਜਿਹਨੇ ਆਪਣੇ ਪਤ ਬਰਤਾ ਧਰਮ ਦੀ ਪਾਲਣਾ ਕੀਤੀ। ਪਤ ਬਰਤਾ ਧਰਮ ਕੀ ਹੈ ਉਹ ਅੱਗੇ ਆਏਗੀ ਕਥਾ। ਇਹ ਜਿਹੜੀ ਇਸਤਰੀ ਹੈ ਗੁਰਸਿੱਖ ਦੀ, ਜਿਹੜੀ ਕਾਬਲ ਦਾ ਰਹਿਣ ਵਾਲਾ ਸਿੱਖ ਹੈ, ਇਹਦੀ ਘਰਵਾਲੀ ਜਿਹੜੀ ਹੈ, ਇਹਦੀ ਇਸਤਰੀ ਜਿਹੜੀ ਹੈ, ਉਹ ਪਤ ਬਰਤਾ ਧਰਮ ਚ ਪੱਕੀ ਹੈ, ਪਤ ਬਰਤਾ ਧਰਮ ਚ ਪਰਪੱਕ ਹੈ। ਪਤ ਮੈਂ ਪ੍ਰੇਮ ਜਾਮਨੀ ਦਿਨ ਮੈਂ। ਰਾਤ ਦਿਨ ਇਹਦੇ ਹਿਰਦੇ ਵਿੱਚ ਸਿਰਫ ਆਪਣੇ ਪਤੀ ਦੀ ਪ੍ਰੀਤ ਬਣੀ ਰਹਿੰਦੀ ਹੈ। ਇੱਕ ਆਪਣੇ ਪਤੀ ਦੀ ਪ੍ਰੀਤ, ਪਤੀ ਦੀ ਚਾਹਨਾ ਜਿਹੜੀ ਹੈ, ਉਹ ਇਹਦੇ ਹਿਰਦੇ ਵਿੱਚ ਰਾਤ ਦਿਨ ਬਣੀ ਰਹਿੰਦੀ ਹੈ। ਹੋਰੇ ਨਾ ਅਪਰ ਪੁਰਸ਼ ਕੋ ਮਨ ਮੈਂ। ਇੱਥੋਂ ਤੱਕ ਇਹਦੀ ਅੰਦਰ ਦੀ ਅਵਸਥਾ ਬਣੀ ਆ ਵੀ ਕਦੇ ਕਿਸੇ ਦੂਸਰੇ ਪੁਰਸ਼ ਦਾ ਫੁਰਨਾ ਵੀ ਇਹਦੇ ਮਨ ਚ ਨਹੀਂ ਫੁਰਦਾ। ਪਤ ਬਰਤਾ ਧਰਮ ਚ ਪੱਕੀ ਇਸਤਰੀ ਜਿਹੜੀ ਆ ਉਹਦਾ ਇਹੋ ਜਿਹੀ ਅਵਸਥਾ ਹੈ ਕਿ ਸਿਰਫ ਆਪਣੇ ਪਤੀ ਤੋਂ ਇਲਾਵਾ ਕਿਸੇ ਦੂਸਰੇ ਪੁਰਖ ਦਾ ਫੁਰਨਾ ਤੱਕ ਵੀ ਉਹਦੇ ਮਨ ਚ ਨਹੀਂ ਆਉਂਦਾ। ਜਿਹੜੇ ਅਕਾਲ ਪੁਰਖ ਨੂੰ ਪਤੀ ਜਾਣ ਕੇ ਆਪ ਉਹਦੀਆਂ ਇਸਤਰੀਆਂ ਬਣ ਕੇ ਭਗਤੀ ਕਰਦੇ ਨੇ, ਉਹ ਵੀ ਪਰਮੇਸ਼ਰ ਤੋਂ ਬਿਨਾਂ ਕਿਸੇ ਦੂਸਰੇ ਦਾ ਖਿਆਲ ਆਪਣੇ ਹਿਰਦੇ ਚ ਨਹੀਂ ਆਵਣ ਦਿੰਦੇ। ਇਸੇ ਤਰ੍ਹਾਂ ਕਾਬਲ ਵਾਲੇ ਇਸ ਸਿੱਖ ਦੀ ਘਰਵਾਲੀ ਦੀ ਅਵਸਥਾ ਪਤਬਰਤਾ ਧਰਮ ਚ ਪੱਕੀ ਹੈ ਕਿ ਸਿਰਫ ਇਹਦਾ ਆਪਣੇ ਪਤੀ ਦਾ ਖਿਆਲ ਇਹਦੇ ਮਨ ਚ ਰਹਿੰਦਾ ਹੈ, ਕਦੇ ਕਿਸੇ ਦੂਸਰੇ ਪੁਰਖ ਦਾ ਖਿਆਲ ਵੀ ਫੁਰਨਾ ਵੀ ਇਹਦੇ ਮਨ ਵਿੱਚ ਨਹੀਂ ਆਉਂਦਾ। ਤੈ ਸਿੱਖ ਨੇ ਸਿੱਖੀ ਸੋ ਦ੍ਰਿੜਾਈ। ਉਸ ਸਿੱਖ ਦੇ ਸੰਗਤ ਕਰਕੇ ਇਹਦੇ ਅੰਦਰ ਵੀ ਸਿੱਖੀ ਦ੍ਰਿੜ ਹੋ ਗਈ, ਇਹਦੀ ਘਰਵਾਲੀ ਅੰਦਰ ਵੀ ਸਿੱਖੀ ਦੀ ਭਾਵਨਾ, ਗੁਰੂ ਘਰ ਪ੍ਰਤੀ ਜਿਹੜੀ ਸਿੱਖੀ ਆ ਉਹ ਇਹਦੀ ਘਰਵਾਲੀ ਅੰਦਰ ਵੀ ਦ੍ਰਿੜ ਹੋ ਗਈ। ਆਪਣ ਭਾਰ ਜਾ ਕੋ ਸੁਖਦਾਈ। ਉਹ ਗੁਰੂ ਕਾ ਸਿੱਖ ਆਪ ਵੀ ਸਿੱਖੀ ਚ ਪੱਕਾ ਸੀ ਤੇ ਇਹਦੀ ਜਿਹੜੀ ਘਰਵਾਲੀ ਆ ਉਹ ਵੀ ਸਿੱਖੀ ਵਿੱਚ ਪੱਕੀ ਹੋ ਗਈ। ਉਹਨੇ ਵੀ ਗੁਰੂ ਕੀ ਸਿੱਖੀ ਨੂੰ ਸੁਖਦਾਈ ਜਾਣ ਕੇ ਸਿੱਖੀ ਧਾਰਨ ਕੀਤੀ ਹੋਈ ਹੈ। ਪਤ ਬ੍ਰਤ ਤੇ ਤੈ ਸ਼ਕਤ ਵਿਸਾਲਾ। ਪਤ ਬ੍ਰਤਾ ਧਰਮ ਪਾਲਣ ਕਰਕੇ ਜਿਹੜੀ ਇਹ ਇਸਤਰੀ ਆ ਕਾਬਲ ਵਾਲੀ, ਉਸ ਸਿੱਖ ਦੀ ਘਰ ਵਾਲੀ, ਇਹਦੇ ਵਿੱਚ ਸ਼ਕਤੀ ਆ ਗਈ। ਪਤ ਬ੍ਰਤਾ ਧਰਮ ਜਦੋਂ ਕੋਈ ਇਸਤਰੀ ਪਾਲਦੀ ਆ, ਸਿਰਫ ਆਪਣੇ ਪਤੀ ਨੂੰ ਪਰਮੇਸ਼ਰ ਜਾਣ ਕੇ ਪੂਜਦੀ ਹੈ, ਉਹਦੇ ਵਿੱਚ ਵੀ ਸ਼ਕਤੀਆਂ ਆ ਜਾਂਦੀਆਂ ਨੇ, ਉਹਦੇ ਵਿੱਚ ਵੀ ਕਲਾ ਫੁਰ ਆਉਂਦੀ ਹੈ। ਇਸੇ ਸਬਜੈਕਟ ਤੇ ਅੱਗੇ ਕਥਾ ਚੱਲ ਰਹੀ ਹੈ ਕਿ ਪਤ ਬਰਤਾ ਧਰਮ ਚ ਪੱਕੀ ਇਸਤਰੀ ਦੇ ਅੰਦਰ ਕਲਾ ਆ ਜਾਂਦੀ, ਉਹਦੇ ਵਿੱਚ ਵੀ ਸ਼ਕਤੀ ਆ ਜਾਂਦੀ, ਉਹ ਵੀ ਸ਼ਕਤੀ ਸਹਿਤ ਸੰਪੰਨ ਹੋ ਜਾਂਦੀ ਹੈ। ਇਹ ਜਿਹੜੀ ਕਾਬਲ ਵਾਲੀ ਮਾਈ ਹੈ ਇਹਦੇ ਅੰਦਰ ਵੀ ਪਤ ਬਰਤਾ ਧਰਮ ਚ ਪੱਕੀ ਰਹਿਣ ਕਰਕੇ ਸ਼ਕਤੀ ਆ ਗਈ, ਬਹੁਤ ਸਾਰੀ ਕਰਾਮਾਤ ਦੀ ਇਹ ਧਾਰਨੀ ਹੋ ਗਈ। ਜੈ ਚਾਹੇ ਪਹੁੰਚੇ ਤਤਕਾਲਾ। ਇਹਦੇ ਵਿੱਚ ਇਹ ਕਰਾਮਾਤ ਆ ਗਈ, ਇਹ ਸ਼ਕਤੀ ਆ ਗਈ ਵੀ ਜਿੱਥੇ ਮਰਜ਼ੀ ਚਾਹੇ ਆਪਣੀ ਇੱਛਾ ਨਾਲ ਜਾ ਸਕਦੀ ਸੀ ਔਰ ਜਾਣ ਵਾਸਤੇ ਉਹਨੂੰ ਕੋਈ ਬਹੁਤਾ ਸਮਾਂ ਨਹੀਂ ਸੀ ਲੱਗਦਾ। ਅੱਖ ਦੇ ਫੋਰ ਦੇ ਵਿੱਚ ਕਾਬਲ ਤੋਂ ਕਿਤੇ ਦੀ ਕਿੱਥੇ ਜਾ ਸਕਦੀ ਸੀ ਸਰੀਰ ਸਮੇਤ। ਇਹ ਸ਼ਕਤੀ ਇਹਦੇ ਵਿੱਚ ਆ ਗਈ ਕਾਬਲ ਵਾਲੀ ਮਾਈ ਅੰਦਰ, ਕਿਉਂਕਿ ਪਤ ਬਰਤਾ ਧਰਮ ਪੱਕਾ ਕਰਕੇ ਪਾਲਿਆ ਹੋਇਆ ਸੀ। ਉਹ ਸੇਵਾ ਕਰਦਿਆਂ ਇਹਦੇ ਅੰਦਰ ਇਹ ਸ਼ਕਤੀ ਆ ਗਈ ਕਿ ਆਪਣੀ ਸ਼ਕਤੀ ਨਾਲ, ਆਪਣੀ ਕਰਾਮਾਤ ਨਾਲ
ਇਹ ਇੱਕ ਅੱਖ ਦੇ ਫੋਰ ਵਿੱਚ ਜਿੱਥੇ ਮਰਜ਼ੀ ਜਾ ਸਕਦੀ ਸੀ, ਜਿੱਥੇ ਮਰਜ਼ੀ ਪਹੁੰਚ ਸਕਦੀ ਸੀ। ਕੋਸ ਹਜ਼ਾਰੋਂ ਘਟਕਾ ਮਾਈ, ਇੱਕ ਘੜੀ ਦੇ ਵਿੱਚ ਹਜ਼ਾਰਾਂ ਕੋਹ ਦਾ ਪੈਂਡਾ ਤੈਅ ਕਰ ਸਕਦੀ ਸੀ। ਐਡੀ ਸ਼ਕਤੀ ਇਹਦੇ ਚ ਆ ਗਈ ਕਿ ਇੱਕ ਘੜੀ ਵਿੱਚ ਹਜ਼ਾਰਾਂ ਕੋਹ ਹੁਣ ਕਿੰਨੇ ਹੁੰਦੇ ਨੇ, ਹਜ਼ਾਰਾਂ ਕੋਹ ਦਾ ਫਾਸਲਾ ਇੱਕ ਘੜੀ ਦੇ ਵਿੱਚ ਤੈਅ ਕਰਕੇ ਆ ਸਕਦੀ ਸੀ। ਪਹੁੰਚਤ ਦੇਰ ਲੱਗੇ ਜਿਸ ਨਾਈ, ਇਹਨੂੰ ਪਹੁੰਚਦਿਆਂ ਕਿਸੇ ਵੀ ਥਾਂ ਤੇ ਦੇਰੀ ਨਹੀਂ ਸੀ ਲੱਗਦੀ। ਅੱਖ ਦੇ ਫੋਰ ਮਾਤਰ ਵਿੱਚ ਸੈਂਕੜੇ ਮੀਲਾਂ ਦਾ ਫਾਸਲਾ ਤੈਅ ਕਰਕੇ ਆ ਜਾਂਦੀ ਸੀ। ਇਤਿਆਦਕ ਸ਼ਕਤੀ ਕੋ ਧਾਰਤ, ਇਤਿਆਦਕ ਹੋਰ ਵੀ ਇਹਦੇ ਕੋਲ ਕਈ ਸ਼ਕਤੀਆਂ ਸੀ ਇਸ ਮਾਈ ਕੋਲ। ਇਹਨੂੰ ਕਾਬਲ ਵਾਲੀ ਮਾਈ ਕਹਿੰਦੇ, ਗੋਇੰਦਵਾਲ ਸਾਹਿਬ ਚ ਆਉਂਦੀ ਹੈ ਤੇ ਕਾਬਲ ਵਾਲੀ ਮਾਈ ਇਹਦਾ ਨਾਮ ਪ੍ਰਚਲਿਤ ਹੋਇਆ। ਤੇ ਕਹਿੰਦੇ ਬਹੁਤ ਜ਼ਿਆਦੀਆਂ ਹੋਰ ਵੀ ਸ਼ਕਤੀਆਂ ਸੀ ਇਹਦੇ ਕੋਲ, ਹੋਰ ਵੀ ਕਈ ਸ਼ਕਤੀਆਂ ਦੀ ਇਹ ਮਾਲਕ ਸੀ। ਸਦਾ ਪ੍ਰੇਮ ਪਤ ਸੋ ਪ੍ਰਤਿਪਾਰਤ, ਆਪਣੇ ਪਤੀ ਦਾ ਪ੍ਰੇਮ ਜਿਹੜਾ ਸੀ ਉਹ ਹਿਰਦੇ ਚ ਜ਼ਰੂਰ ਪਾਲਦੀ ਸੀ। ਆਪਣੇ ਪਤੀ ਦੀ ਪ੍ਰੀਤ, ਆਪਣੇ ਪਤੀ ਦੀ ਚਾਹਨਾ ਜਿਹੜੀ ਆ ਉਹੀ ਇਹਦੇ ਹਿਰਦੇ ਚ ਰਹਿੰਦੀ ਸੀ। ਬਾਕੀ ਜਿਤਨੇ ਪੁਰਖ ਨੇ ਉਹਨਾਂ ਨੂੰ ਪੁਰਖ ਹੀ ਨਹੀਂ ਸੀ ਸਮਝਦੀ, ਇਸਤਰੀਆਂ ਰੂਪ ਕਰਕੇ ਹੀ ਵੇਖਦੀ ਸੀ ਸਾਰਿਆਂ ਪੁਰਖਾਂ ਨੂੰ, ਔਰ ਸਿਰਫ ਆਪਣੇ ਪਤੀ ਨੂੰ ਪੁਰਖ ਰੂਪ ਕਰਕੇ ਵੇਖਦੀ ਸੀ। ਇਹੋ ਜੀ ਇਹਦੀ ਅੰਦਰ ਦੀ ਅਵਸਥਾ ਬਣੀ ਹੋਈ, ਇਹੋ ਜੀ ਪਤਬਰਤਾ ਧਰਮ ਦੇ ਵਿੱਚ ਪਰਪੱਕ ਹੈ। ਕਾਰ ਬਾਪਿਕਾ ਕੀ ਤਿੰਨ ਜਾਨੀ, ਜਦੋਂ ਇਹਨੂੰ ਪਤਾ ਲੱਗਾ ਕਾਬਲ ਵਾਲੀ ਮਾਈ ਨੂੰ ਕਿ ਗੋਇੰਦਵਾਲ ਸਾਹਿਬ ਵਿਖੇ ਬੌਲੀ ਸਾਹਿਬ ਦੀ ਸੇਵਾ ਗੁਰੂ ਅਮਰਦਾਸ ਸਾਹਿਬ ਜੀ ਕਰਾ ਰਹੇ ਨੇ, ਬੜਾ ਵੱਡਾ ਯੱਗ ਚੱਲ ਰਿਹਾ, ਸੇਵਾ ਦਾ ਬੜਾ ਵੱਡਾ ਕੁੰਭ ਚੱਲ ਰਿਹਾ, ਤੇ ਸੇਵਾ ਦੇ ਉਸ ਯੱਗ ਦੇ ਵਿੱਚ ਮੈਨੂੰ ਵੀ ਹਿੱਸਾ ਪਾਉਣਾ ਚਾਹੀਦਾ ਕਿ ਮੈਂ ਵੀ ਉੱਥੇ ਜਾ ਕੇ ਸੇਵਾ ਕਰਾਂ। ਜਦੋਂ ਇਸ ਮਾਈ ਨੇ ਖਬਰ ਸੁਣੀ ਕਿ ਬੌਲੀ ਸਾਹਿਬ ਦੀ ਸੇਵਾ ਚੱਲ ਰਹੀ ਹੈ, ਤਿਆਰ ਕਰਾਵਤ ਗੁਰਗੁਣ ਖਾਨੀ, ਕਿ ਗੁਣਾਂ ਦੀ ਖਾਨ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਬੌਲੀ ਸਾਹਿਬ ਦੀ ਸੇਵਾ ਕਰਵਾ ਰਹੇ ਨੇ, ਬੌਲੀ ਸਾਹਿਬ ਦਾ ਕੰਮ ਚੱਲ ਰਿਹਾ। ਫਲ ਵਿਸਾਲ ਲਗ ਸੇਵਾ ਕੀਨੇ, ਸੋਚਿਆ ਇਸ ਮਾਈ ਨੇ ਵੀ ਉੱਥੇ ਸੇਵਾ ਥੋੜੀ ਕਰਨੀ ਪੈਣੀ ਆ, ਫਲ ਬਹੁਤਾ ਮਿਲਣਾ, ਉੱਥੇ ਤਾਂ ਥੋੜੀ ਸੇਵਾ ਦਾ ਵੀ ਬਹੁਤਾ ਫਲ ਮਿਲਦਾ। ਇਹੋ ਜਿਹਾ ਗੁਰੂ ਘਰ ਦਾ ਮਹਾਤਮ ਹੈ, ਬੌਲੀ ਸਾਹਿਬ ਦੀ ਸੇਵਾ ਚੱਲ ਰਹੀ ਹੈ, ਬੜਾ ਵੱਡਾ ਤੀਰਥ ਲੱਗ ਰਿਹਾ, ਸੇਵਾ ਥੋੜੀ ਹੈ ਤੇ ਫਲ ਬਹੁਤਾ ਮਿਲਣਾ ਹੈ। ਕੌਣ ਤਜੇ ਅਸ ਜਿਨ ਮਨ ਚੀਨੇ, ਇਹੋ ਜਿਹਾ ਲਾਭ ਦਾ ਸੌਦਾ ਭਲਾ ਕੌਣ ਛੱਡ ਸਕਦਾ ਜਿਹਦੇ ਮਨ ਨੂੰ ਪਤਾ ਵੀ ਲੱਗ ਜਾਏ ਵੀ ਮਿਹਨਤ ਥੋੜੀ ਆ ਤੇ ਫਲ ਜ਼ਿਆਦਾ। ਇਹੋ ਜਿਹਾ ਕੀਮਤੀ ਸੌਦਾ ਕੋਈ ਸਿਆਣਾ ਬੰਦਾ ਛੱਡਦਾ ਕਿ ਥੋੜੀ ਮਿਹਨਤ ਦੇ ਵਿੱਚ ਜ਼ਿਆਦਾ ਫਲ ਪ੍ਰਾਪਤ ਹੁੰਦਾ ਹੋਵੇ, ਜ਼ਿਆਦਾ ਫਲ ਮਿਲਦਾ ਹੋਵੇ? ਏਦਾਂ ਇਹ ਸੋਚਣ ਲੱਗੀ ਕਾਬਲ ਵਾਲੀ ਮਾਈ ਕਿ ਇੱਥੇ ਤਾਂ ਥੋੜੀ ਸੇਵਾ ਨਾਲ ਬਹੁਤਾ ਫਲ ਪ੍ਰਾਪਤ ਹੋਣ ਵਾਲਾ ਹੈ, ਇਹੋ ਜਿਹਾ ਕੀਮਤੀ ਸੌਦਾ ਭਲਾ ਕੌਣ ਜਾਣ ਕੇ ਛੱਡ ਸਕਦਾ ਹੈ। ਸੋ ਸਿੱਖਨੀ ਕਾਬਲ ਤੇ ਆਵੇ, ਪ੍ਰਾਤ ਹੋਤ ਗੁਰ ਸੇਵ ਕਮਾਵੇ। ਕਹਿੰਦੇ ਉਹ ਕਾਬਲ ਤੋਂ ਮਾਈ ਚੱਲ ਪੈਂਦੀ, ਹੁਣ ਉਹਦੇ ਵਾਸਤੇ ਗੋਇੰਦਵਾਲ ਸਾਹਿਬ ਤੱਕ ਦਾ ਪੈਂਡਾ ਕਿਹੜਾ ਜ਼ਿਆਦਾ ਸੀ, ਕਰਾਮਾਤੀ ਜੋ ਸੀ, ਆਪਣੇ ਦੁਨਿਆਵੀ ਪਤੀ ਦੀ ਸੇਵਾ ਕਰਕੇ ਉਹਦੇ ਚ ਇੰਨੀ ਕਰਾਮਾਤ ਆ ਗਈ ਸੀ, ਇੰਨੀ ਸ਼ਕਤੀ ਆ ਗਈ ਸੀ। ਜਿਵੇਂ ਫਰੀਦ ਜੀ ਦੇ ਜੀਵਨ ਦਾ ਵੀ ਇੱਕ ਬਚਨ ਆਉਂਦਾ ਨਾ ਕਿ ਫਰੀਦ ਜੀ ਜਦੋਂ ਤਪ ਕਰਕੇ ਵਾਪਸ ਆਏ ਤੇ ਤਪ ਕਰਦਿਆਂ ਉਸ ਵੇਲੇ ਮਨ ਦੇ ਵਿੱਚ ਫੁਰਨਾ ਆਇਆ ਕਿ ਚਿੜੀਆਂ ਬੜਾ ਬੋਲਦੀਆਂ ਸੀ, ਸ਼ਾਂਤੀ ਮਨ ਨੂੰ ਚੰਗੀ ਲੱਗਦੀ ਸੀ, ਚਿੜੀਆਂ ਨੂੰ ਬੋਲਦੀਆਂ ਨੂੰ ਸੁਣ ਕੇ ਵੇਖ ਕੇ ਆਖਿਆ ਵੀ ਮਰ ਜਾਓ। ਹੁਣ ਜਦੋਂ ਬਚਨ ਕੀਤਾ ਫਰੀਦ ਜੀ ਨੇ, ਚਿੜੀਆਂ ਮਰ ਗਈਆਂ, ਫਿਰ ਮਨ ਚ ਤਰਸ ਆ ਗਿਆ, ਦਇਆ ਆ ਗਈ, ਕਹਿੰਦੇ ਜੀਵ ਪੋ, ਉਹ ਚਿੜੀਆਂ ਉੱਠ ਕੇ ਫਿਰ ਉੱਡ ਪਈਆਂ। ਫਿਰ ਵੇਖਿਆ ਵੀ ਮੇਰਾ ਤਾਂ ਤਪ ਪੂਰਾ ਹੋ ਗਿਆ, ਵੀ ਮੇਰੇ ਤਾਂ ਬਚਨ ਵੀ ਪੂਰੇ ਹੋਣ ਲੱਗ ਪਏ। ਨਗਰ ਵਿੱਚ ਆਏ ਤੇ ਪਿਆਸ ਲੱਗੀ ਤੇ ਇੱਕ ਖੂਹ ਤੇ ਆ ਗਏ, ਉੱਥੇ ਇੱਕ ਇਸਤਰੀ ਖੂਹ ਵਿੱਚੋਂ ਪਾਣੀ ਕੱਢੀ ਜਾਂਦੀ ਤੇ ਡੋਲੀ ਜਾਂਦੀ ਹੈ, ਪਾਣੀ ਕੱਢੀ ਜਾਂਦੀ ਹੈ, ਡੋਲੀ ਜਾਂਦੀ। ਫਰੀਦ ਜੀ ਕਹਿੰਦੇ ਮਾਈ ਮੈਨੂੰ ਪਿਆਸ ਲੱਗੀ, ਪਾਣੀ ਪਿਆ ਦੇ। ਉਹਨੇ ਆਖਿਆ ਵੀ ਠਹਿਰ ਜਾ, ਹਾਲੇ ਰੁਕ ਜਾ, ਮੈਂ ਕਿਸੇ ਕੰਮ ਲੱਗੀ। ਫਰੀਦ ਜੀ ਨੇ ਆਖਿਆ ਵੀ ਇਹ ਕਿਹੜਾ ਕੰਮ ਹੋਇਆ ਵੀ ਪਾਣੀ ਕੱਢ ਕੱਢ ਕੇ ਬਾਹਰ ਰੋੜੀ ਜਾਨੀ ਹੈ, ਕੋਈ ਕੰਮ ਹੈ? ਉਹ ਕਹਿੰਦੀ ਵੀ ਚੁੱਪ ਕਰਕੇ ਖਲੋ ਜਾ, ਇਹ ਤੇਰੀਆਂ ਚਿੜੀਆਂ ਨੀ ਵੀ ਜਿਹੜੀਆਂ ਤੇਰੇ ਕਹਿਣ ਨਾਲ ਮਰ ਜਾਣਗੀਆਂ ਤੇ ਜੀਵ ਪੈਣਗੀਆਂ।
ਫਰੀਦ ਜੀ ਬੜੇ ਹੈਰਾਨ ਹੋਏ ਵੀ ਉੱਥੇ ਤਾਂ ਮੈਂ ਇਕੱਲਾ ਸੀ, ਇਹਨੂੰ ਕਿਵੇਂ ਪਤਾ ਲੱਗ ਗਿਆ ਇੱਥੇ। ਮਾਈ ਨੇ ਉਸ ਵੇਲੇ ਪਾਣੀ ਡੋਲ ਕੇ ਫਰੀਦ ਜੀ ਨੂੰ, ਹੁਣ ਪਿਆਸ ਤਾਂ ਭੁੱਲ ਗਈ ਆਪਣੀ, ਖਲੋ ਗਏ ਕੋਲ ਵੀ ਪੁੱਛਾਂਗੇ ਇਹਨੂੰ। ਮਾਈ ਜਦੋਂ ਵਿਹਲੀ ਹੋਈ ਤੇ ਕਹਿੰਦੀ ਹਾਂ ਪਾਣੀ ਛਕਣਾ, ਕਹਿੰਦੇ ਵੀ ਬਾਅਦ ਵਿੱਚ ਛਕਾਂਗਾ, ਪਹਿਲਾਂ ਇਹ ਦੱਸ ਵੀ ਤੈਨੂੰ ਕਿਵੇਂ ਪਤਾ ਲੱਗਾ। ਕਹਿੰਦੀ ਮੇਰੀ ਅੰਤਰਯਾਮਤ ਹੈ। ਫਰੀਦ ਜੀ ਨੇ ਆਖਿਆ ਵੀ ਤੈਨੂੰ ਇਹ ਕਰਾਮਾਤ ਕਿੱਥੋਂ ਮਿਲੀ, ਸ਼ਕਤੀ ਕਿੱਥੋਂ ਮਿਲੀ ਹੈ? ਕਹਿੰਦੀ ਵੀ ਮੇਰੀ ਭੈਣ ਦੇ ਘਰ 'ਚ ਅੱਗ ਲੱਗੀ ਹੋਈ ਹੈ, ਉਹ ਇੱਥੋਂ ਕੁਝ ਦੂਰੀ 'ਤੇ ਹੈ ਪਿੰਡ, ਅਤੇ ਮੈਂ ਇਹ ਪਾਣੀ ਉਹ ਅੱਗ ਬੁਝਾਉਣ ਵਾਸਤੇ ਸੁੱਟਦੀ ਸੀ, ਉੱਥੇ ਅੱਗ ਬੁਝ ਜਾਣੀ ਇੱਥੇ ਪਾਣੀ ਸੁੱਟਣ ਨਾਲ, ਇਹ ਮੇਰੀ ਕਰਾਮਾਤ ਹੈ। ਕਹਿੰਦੇ ਇਹ ਕਰਾਮਾਤ ਆਈ ਕਿੱਥੋਂ? ਕਹਿੰਦੇ ਵੀ ਮੇਰੀ ਸ਼ਾਦੀ ਨਵੀਂ ਹੋਈ ਸੀ ਅਤੇ ਪਤੀ ਨੇ ਕਿਤੇ ਰਾਤ ਨੂੰ ਸੁਪਨੇ ਵਿੱਚ ਪਾਣੀ ਮੰਗਿਆ ਬਰੜਾ ਕੇ, ਅਤੇ ਮੈਂ ਪਾਣੀ ਦਾ ਗਲਾਸ ਭਰ ਕੇ ਸਾਰੀ ਰਾਤ ਉਹਦੇ ਸਿਰਾਣੇ ਖਲੋਤੀ ਰਹੀ, ਉਹ ਸੁੱਤਾ ਰਿਹਾ। ਇੱਕ ਰਾਤ ਆਪਣੇ ਪਤੀ ਦੀ ਸੇਵਾ ਕਰਕੇ ਮੈਨੂੰ ਏਡੀ ਵੱਡੀ ਸ਼ਕਤੀ ਦੀ ਪ੍ਰਾਪਤੀ ਹੋ ਗਈ। ਫਰੀਦ ਜੀ ਨੇ ਆਖਿਆ ਵੀ ਇੱਕ ਰਾਤ ਦੁਨਿਆਵੀ ਪਤੀ ਦੀ ਸੇਵਾ ਕਰਕੇ ਏਡੀ ਕਰਾਮਾਤ ਤੇਰੇ 'ਚ ਆ ਗਈ ਹੈ, ਤੇ ਮੈਂ ਤਾਂ ਤਪ ਕਰਕੇ ਬੜਾ ਖੁਸ਼ ਹੁੰਦਾ ਫਿਰਦਾ ਸੀ, ਮੇਰਾ ਤਾਂ ਹਾਲੇ ਕੋਈ ਤਪ ਨਾ ਹੋਇਆ। ਫਿਰ ਕਹਿਣ ਤੋਂ ਭਾਵ ਇਹ ਸੰਕੇਤ ਨੇ ਕਿ ਦੁਨਿਆਵੀ ਪਤੀ ਦੀ ਸੇਵਾ ਕਰਕੇ ਵੀ ਕਿੱਡੀ ਕਿੱਡੀ ਅਜ਼ਮਤ ਤੇ ਕਰਾਮਾਤਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਸਭ ਪ੍ਰਕਾਰ ਦੇ ਸੁਭਾਵਾਂ ਵਾਲੀਆਂ ਇਸਤਰੀਆਂ ਨੇ। ਸਤਿਗੁਰੂ ਜੀ ਨੇ ਦਸਮ ਗ੍ਰੰਥ ਸਾਹਿਬ ਦੇ ਵਿੱਚ ਇਸੇ ਕਰਕੇ ਚਰਿੱਤਰ ਉਪਖਿਆਨ ਬਾਣੀ ਵਿੱਚ ਬਹੁਤ ਸਾਰੇ ਚਰਿੱਤਰ ਵੀ ਲਿਖੇ ਨੇ ਵੀ ਹੋਰ ਸੁਭਾਵਾਂ, ਚੰਗੇ ਸੁਭਾਅ ਵਾਲੀਆਂ ਸਤੀਆਂ ਵੀ ਹੈਨ ਤੇ ਜਿਹੜੀਆਂ ਕੁਚੱਜੀਆਂ ਨੇ ਉਹਨਾਂ ਦਾ ਸੁਭਾਅ ਵੀ ਗੁਰੂ ਸਾਹਿਬ ਜੀ ਨੇ ਉੱਥੇ ਚਰਿੱਤਰਾਂ ਵਿੱਚ ਲਿਖਿਆ ਕਿ ਉਹਨਾਂ ਦਾ ਸੁਭਾਅ ਕਿਹੋ ਜਿਹਾ ਹੁੰਦਾ ਹੈ। ਉੱਥੇ ਗੁਰੂ ਕਲਗੀਧਰ ਜੀ ਇੱਕ ਥਾਂ ਤੇ ਬਚਨ ਲਿਖਦੇ ਨੇ ਕਿ ਪਾਣੀ ਕੇ ਮੰਗਤ ਪਾਥਰ ਮਾਰਤ ਨਾਰ ਨਹੀਂ ਘਰ ਨਾਹਰ ਆਈ। ਵੀ ਪਤੀ ਥੱਕਿਆ ਟੁੱਟਿਆ ਪਿਆਸ ਦਾ ਮਾਰਿਆ ਘਰ ਮੁੜਦਾ ਤੇ ਕਹਿੰਦਾ ਭਾਗਵਾਨ ਨੇ ਪਾਣੀ ਲਿਆ, ਤੇ ਭਾਗਵਾਨ ਨੇ ਅੱਗੇ ਟੀਵੀ ਤੇ ਕੋਈ ਸੀਰੀਅਲ ਲਾਇਆ ਹੁੰਦਾ ਤੇ ਕਹਿੰਦੀ ਤੇਰੇ ਹੱਥ ਟੁੱਟੇ ਨੇ ਆਪ ਭਰ ਕੇ ਪੀ ਲੈ। ਉਸ ਵੇਲੇ ਕਹਿੰਦੇ ਭਾਈ ਇਹੋ ਜੀ ਜਿਹੜੀ ਨਾਰ ਇਸਤਰੀ ਆ ਫਿਰ ਉਹ ਇਸਤਰੀ ਥੋੜੀ ਹੈ, ਨਾਰ ਨਹੀਂ। ਪਤੀ ਨੂੰ ਭੁੱਖ ਲੱਗੀ ਹੈ, ਕਹਿੰਦੀ ਕੋਈ ਨੀ ਮੈਂ ਵੇਖ ਲਵਾਂ, ਹਾਲੇ ਆ ਨਾਟਕ ਪੂਰਾ ਹੋ ਲਏ ਤੇ ਮੈਂ ਵੇਖਣਾ ਵੀ ਅੱਜ ਇਹਦਾ ਹੋਣਾ ਕੀ ਹੈ, ਵੀ ਅੱਜ ਇਹਨਾਂ ਸੱਸ ਬਹੂਆਂ ਦਾ ਸੱਸ ਨੂੰਹਾਂ ਦੀ ਲੜਾਈ ਚੱਲਦੀ ਹੈ, ਵੇਖਣਾ ਵੀ ਸੱਸ ਜਿੱਤਦੀ ਹੈ ਕਿ ਨੂੰਹ ਜਿੱਤਦੀ ਹੈ। ਉਹ ਪ੍ਰੇਰਨਾ ਲੈ ਕੇ ਫਿਰ ਆਪਣੀਆਂ ਸੱਸਾਂ ਨਾਲ ਜਾ ਕੇ ਕਪੱਤ ਪਾਉਣਾ ਸ਼ੁਰੂ ਕਰ ਦਿੰਦੀਆਂ, ਉੱਥੋਂ ਫਿਰ ਲੜਾਈਆਂ ਝਗੜੇ ਵਿਵਾਦ ਹੋਰ ਅੱਗੇ ਵਧਦੇ ਚਲੇ ਜਾਂਦੇ ਨੇ। ਹੁਣ ਇਸਤਰੀ ਹੋਵੇ ਜਿਹੜੀ ਆਪਣੇ ਪਤੀ ਨੂੰ ਪਤਵਰਤਾ ਧਰਮ 'ਚ, ਜੇ ਇਸਤਰੀ ਵਾਸਤੇ ਧਰਮ ਹੈ ਤੇ ਪਤੀ ਵਾਸਤੇ ਵੀ ਇਹੀ ਧਰਮ ਹੈ ਕਿ ਉਹ ਆਪਣੀ ਇਸਤਰੀ ਉਹ ਇਸਤਰੀ ਵਰਤ ਧਰਮ ਦੀ ਪਾਲਣਾ ਕਰੇ, ਉਹ ਆਪਣੀ ਇਸਤਰੀ ਤੋਂ ਬਿਨਾਂ ਹੋਰ ਕਿਸੇ ਇਸਤਰੀ ਦਾ ਫੁਰਨਾ ਤੱਕ ਵੀ ਆਪਣੇ ਹਿਰਦੇ 'ਚ ਨਾ ਲਿਆਵੇ। ਜੇ ਇਸਤਰੀ ਵਾਸਤੇ ਮਰਿਆਦਾ ਤੇ ਪੁਰਖ ਵਾਸਤੇ ਵੀ ਇਹੀ ਮਰਿਆਦਾ ਹੈ। ਮਹਾਰਾਜ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਲਿਖਿਆ ਹੈ ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਵਖਾਣਾ, ਭਾਈ ਗੁਰਦਾਸ ਜੀ ਦਾ ਇਹ ਕਥਨ ਹੈ। ਤੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਵੀ ਕਹਿੰਦੇ ਨੇ ਕਿ ਜਿਹੜੇ ਇੱਕ ਨਾਰੀ ਸਹਿਤ ਆਪਣਾ ਜੀਵਨ ਸੰਪੰਨ ਬਤੀਤ ਕਰ ਦੇਣ ਉਹ ਵੀ ਜਤੀ ਹਨ। ਸੋ ਇੱਥੇ ਇਹਨੇ ਆਪਣੇ ਪਤੀ ਦੀ ਸੇਵਾ ਕੀਤੀ ਹੈ ਤੇ ਪਤੀ ਦੀ ਸੇਵਾ ਕਰਕੇ ਏਡੀ ਕਰਾਮਾਤ ਆ ਗਈ ਕਿ ਕਾਬਲ ਤੋਂ ਹੁਣ ਗੋਇੰਦਵਾਲ ਸਾਹਿਬ ਦਾ ਕਿੰਨਾ ਪਿੰਡ ਹੈ, ਸੈਂਕੜੇ ਮੀਲ ਬਣਦੇ ਨੇ ਕਾਬਲ ਤੋਂ ਗੋਇੰਦਵਾਲ ਸਾਹਿਬ ਤੱਕ, ਸੈਂਕੜੇ ਮੀਲਾਂ ਦਾ ਪੰਧ ਇੱਕ ਅੱਖ ਦੇ ਫੋਰ 'ਚ ਮਿਟਾ ਕੇ ਗੋਇੰਦਵਾਲ ਸਾਹਿਬ ਆ ਜਾਂਦੀ ਹੈ। ਬੌਲੀ ਸਾਹਿਬ ਦੀ ਸੇਵਾ ਕਰਦੀ ਮਾਈ ਟੋਕਰੀ ਚੁੱਕ ਲੈਂਦੀ ਹੈ ਤੇ ਸੇਵਾ ਕਰਦੀ ਟੋਕਰੀ ਢੋਣ ਦੀ। ਏਦਾਂ ਕਹਿੰਦੇ ਕਾਬਲ ਤੋਂ ਜਦੋਂ ਦਿਨ ਚੜ੍ਹਦਾ ਹੈ ਉਸੇ ਵਕਤ ਤੇ ਗੋਇੰਦਵਾਲ ਸਾਹਿਬ ਪਹੁੰਚ ਜਾਂਦੀ ਹੈ। ਸਗਰੇ ਦਿਵਸ ਟਹਿਲ ਕੋ ਕਰਈ, ਸਾਰਾ ਦਿਨ ਟਹਿਲ ਕਰਦੀ ਹੈ, ਸਾਰਾ ਦਿਨ ਸੇਵਾ ਕਰਦੀ, ਬੌਲੀ ਸਾਹਿਬ ਦੀ ਸੇਵਾ ਵਿੱਚ ਹਿੱਸਾ ਪਾਉਂਦੀ ਹੈ। ਖਨ ਤੇ ਕਾਰ ਸਵੈਰ ਨਿਕਰਈ, ਜਦੋਂ ਖੁਦਾਈ ਚੱਲ ਰਹੀ ਸੀ ਉਦੋਂ ਵੀ ਇਹਨੇ ਮਿੱਟੀ ਦੀ ਟੋਕਰੀ ਭਰ ਕੇ ਸਿਰ ਤੇ ਚੁੱਕਣੀ ਤੇ ਵਿੱਚੋਂ ਚੁੱਕ ਕੇ ਮਿੱਟੀ ਬਾਹਰ ਲਿਆ ਕੇ ਸੁੱਟਣੀ। ਚੂਨਾ ਈਟ ਦੇਤ ਪਹੁੰਚਾਏ, ਇੱਟਾਂ ਭਰ ਕੇ ਟੋਕਰੀ ਵਿੱਚ, ਜੇ ਚੂਨੇ ਦੀ ਲੋੜ ਹੈ ਤਾਂ ਚੂਨਾ ਭਰ ਕੇ ਲਿਆ ਕੇ ਕਾਰੀਗਰਾਂ ਤੱਕ ਪਹੁੰਚਾਉਂਦੀ ਹੈ। ਤਰੇ ਪ੍ਰੇਮ ਬੋ ਚੋਂਪ ਵਧਾਏ, ਬੜੇ ਚਾਓ ਨਾਲ ਬੜੇ ਉਮਾਹ ਨਾਲ ਇਹ ਸੇਵਾ ਕਰਦੀ, ਬੜੀ ਭਾਵਨਾ ਨਾਲ ਸੇਵਾ ਕਰਦੀ ਹੈ, ਸੇਵਾ ਵਿੱਚ ਬਹੁਤ ਜ਼ਿਆਦਾ ਮਨ ਲਾ ਕੇ ਸੇਵਾ ਕਰਦੀ ਹੈ। ਕੈਸੋ ਕਰੇ ਬੋਲ ਬੋ ਨਾਈ, ਸੇਵਾ ਕਰਦਿਆਂ
किसी नाल कोई गलबात नहीं करती। सेवा का मतलब चुप करके अपनी सेवा करी जाओ, सेवा नाल सिमरन करी जाओ। दुनियावी गल्लां दे झंझेड़े जिहड़े ने सेवा करदिया ना छेड़िया करो। हाथ च जोड़ा फड़िया हुंदा है, पालिश करी जांदे ने ते मूंह दे नाल होर दुनियावी गल्लां करी जांदे। ਇਹ ਕੰਮ ਨਾ ਹੋਵੇ। ਸੇਵਾ ਦੇ ਵਿੱਚ, ਸੇਵਾ ਵਿੱਚ ਹੀ ਉਦੋਂ ਮਨ ਲੱਗਾ ਹੋਵੇ, ਸੁਰਤ ਸੇਵਾ ਵਿੱਚ ਹੀ ਜੁੜਿਆ ਹੋਵੇ, ਜੁੜੀ ਹੋਵੇ। ਇਹ ਕਾਬਲ ਵਾਲੀ ਜਿਹੜੀ ਮਾਈ ਸੇਵਾ ਕਰਦੀ, ਕਿਸੇ ਨਾਲ ਕੋਈ ਗੱਲਬਾਤ ਨਹੀਂ ਕਰਦੀ, ਬਸ ਟੋਕਰੀ ਚੁੱਕ ਕੇ ਢੋਣ ਦੀ ਸੇਵਾ ਕਰੀ ਜਾਂਦੀ ਹੈ, ਕਦੇ ਚੂਨਾ ਲਿਆਉਣ ਦੀ ਸੇਵਾ, ਕਦੇ ਇੱਟਾਂ ਲਿਆਉਣ ਦੀ ਸੇਵਾ ਕਰਦੀ ਹੈ। ਸਤ ਗੁਰ ਚਰਨ ਧਰੇ ਔਰ ਮਾਈ। ਇੱਕ ਗੁਰੂ ਅਮਰਦਾਸ ਸਾਹਿਬ ਦੇ ਚਰਨ ਆਪਣੇ ਹਿਰਦੇ ਵਿੱਚ ਇਹਨੇ ਧਾਰਨ ਕੀਤੇ ਹੋਏ ਨੇ, ਸਾਹਿਬਾਂ ਦੇ ਪਾਵਨ ਚਰਨ ਹਿਰਦੇ ਚ ਵਸਾਏ ਹੋਏ ਨੇ। ਪਰੇ ਨਿਸਾ ਹੋਏ ਅੰਤਰ ਧਿਆਨ। ਜਦੋਂ ਰਾਤ ਪੈਂਦੀ ਆ ਉਦੋਂ ਅੰਤਰ ਧਿਆਨ ਹੋ ਜਾਂਦੀ, ਅਚਾਨਕ ਗੁਪਤ ਹੋ ਜਾਂਦੀ। ਸਿੱਖ ਵੀ ਵੇਖਦੇ ਨੇ ਅਲੋਪ ਹੋ ਜਾਂਦੀ, ਸਿੱਖਾਂ ਦੇ ਵੇਖਦਿਆਂ ਵੇਖਦਿਆਂ ਅਲੋਪ ਹੋ ਜਾਂਦੀ ਕਿਤੇ। ਜਦੋਂ ਦਿਨ ਚੜ੍ਹਦਾ ਉਦੋਂ ਸਵੇਰੇ ਆ ਜਾਂਦੀ ਹੈ, ਜਦੋਂ ਰਾਤ ਦਾ ਸਮਾਂ ਹੁੰਦਾ ਉਦੋਂ ਇਹ ਮਾਈ ਕਾਬਲ ਵਾਲੀ ਰਾਤ ਦੇ ਸਮੇਂ ਅਲੋਪ ਹੋ ਕੇ ਵਾਪਸ ਕਾਬਲ ਚਲੀ ਜਾਂਦੀ ਹੈ। ਨਿਜ ਘਰ ਕਾਬਲ ਕਰੇ ਪਿਆਨ। ਆਪਣੇ ਘਰ, ਕਿਉਂਕਿ ਇਹਦਾ ਘਰ ਕਾਬਲ ਚ ਸੀ, ਬੱਚੇ ਸੀ, ਪਰਿਵਾਰ ਸੀ ਉੱਥੇ ਕਾਬਲ ਵਿੱਚ, ਪਤੀ ਇਹਦਾ ਸੀ, ਤੇ ਰਾਤ ਸਮੇਂ ਕਾਬਲ ਪਹੁੰਚ ਜਾਂਦੀ ਹੈ। ਇਹਦੇ ਵਾਸਤੇ ਕਿਹੜਾ ਪੈਂਡਾ ਜ਼ਿਆਦਾ ਸੀ? ਕਰਾਮਾਤੀ ਜੋ ਹੈ, ਸ਼ਕਤੀ ਦੇ ਬਲ ਨਾਲ ਰਾਤ ਨੂੰ ਕਾਬਲ ਚਲੀ ਜਾਂਦੀ ਆਪਣੇ ਘਰ। ਖਾਨ ਪਾਨ ਸਭ ਕੁਟੰਬ ਸਮੇਤ। ਜਦੋਂ ਸ਼ਾਮ ਨੂੰ ਘਰ ਜਾਂਦੀ ਤੇ ਇਹ ਨੀ ਵੀ ਮੈਂ ਥੱਕ ਗਈ ਹਾਂ ਸਾਰੇ ਦਿਨ ਦੀ, ਫਿਰ ਘਰ ਜਾ ਕੇ ਫਿਰ ਪ੍ਰਸ਼ਾਦਾ ਪਾਣੀ ਪਕਾਉਣਾ, ਪਰਿਵਾਰ ਦੀ ਵੀ ਸਾਰੀ ਜ਼ਿੰਮੇਵਾਰੀ ਜਿਹੜੀ ਆ ਉਹ ਆਪਣੀ ਸੰਭਾਲਣੀ, ਲੰਗਰ ਪ੍ਰਸ਼ਾਦਾ ਤਿਆਰ ਕਰਕੇ ਪਤੀ ਨੂੰ ਪਰਿਵਾਰ ਨੂੰ ਛਕਾਉਣਾ। ਘਰ ਸੁਪਤੇ ਸੋ ਆਪਣ ਨਿਕੇਤ। ਰਾਤਰੀ ਆਪਣੇ ਘਰ ਦੇ ਵਿੱਚ ਸੌ ਕੇ ਬਤੀਤ ਕਰਦੀ ਹੈ। ਹੋਤ ਪ੍ਰਾਤ ਪੁਨ ਆਏ ਅਚਾਨਕ। ਜਦੋਂ ਦਿਨ ਚੜ੍ਹਦਾ ਤੇ ਦਿਨ ਚੜ੍ਹਦਿਆਂ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਕਰਕੇ ਘਰ ਦਾ ਸਾਰੀ ਜ਼ਿੰਮੇਵਾਰੀ ਸੰਭਾਲ ਕੇ ਫਿਰ ਦਿਨ ਚੜ੍ਹਦਿਆਂ ਤੱਕ ਇਹ ਗੋਇੰਦਵਾਲ ਸਾਹਿਬ ਫਿਰ ਆਣ ਪ੍ਰਗਟ ਹੋ ਜਾਂਦੀ। ਕਾਬਲ ਤੋਂ ਚੱਲਦੀ ਹੈ, ਗੋਇੰਦਵਾਲ ਸਾਹਿਬ ਆ ਕੇ ਫਿਰ ਆ ਕੇ ਪ੍ਰਗਟ ਹੋ ਜਾਂਦੀ, ਸੰਗਤ ਵਿੱਚ ਸੇਵਾ ਕਰਦੀ ਹੈ। ਕਰੇ ਸੇਵ ਸਿਮਰੇ ਸ਼੍ਰੀ ਨਾਨਕ। ਨਾਲੇ ਸੇਵਾ ਕਰਦੀ ਹੈ ਤੇ ਨਾਲੇ ਜਪੀ ਜਾਂਦੀ ਹੈ ਧੰਨ ਗੁਰੂ ਨਾਨਕ ਸਾਹਿਬ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਸੇਵਾ ਨਾਲ ਮਹਾਰਾਜ ਜੀ ਦਾ ਨਾਮ ਜਪੀ ਜਾਂਦੀ ਹੈ, ਸਤਿਗੁਰਾਂ ਦਾ ਨਾਮ ਸਿਮਰੀ ਜਾਂਦੀ ਹੈ। ਦੇਖਤ ਸਿੱਖ ਅਚੰਭੇ ਰਹੇ। ਹੁਣ ਜਿਹੜੇ ਸਿੱਖ ਨਾਲ ਸੇਵਾ ਕਰਦੇ ਸੀ ਉਹ ਵੇਖ ਕੇ ਹੈਰਾਨ ਹੁੰਦੇ, ਅਚੰਭਤ ਹੁੰਦੇ ਨੇ ਵੀ ਇਹ ਮਾਈ ਅਚਨਚੇਤ ਰਾਤ ਨੂੰ ਇੱਥੇ, ਇਹਨੂੰ ਰਹਿੰਦੀ ਨੂੰ ਕਦੇ ਵੇਖਿਆ ਵੀ ਰਾਤ ਨੂੰ ਪਤਾ ਨੀ ਕਿੱਥੇ ਅਲੋਪ ਹੋ ਜਾਂਦੀ, ਸਵੇਰੇ ਦਿਨ ਚੜ੍ਹਦਾ ਤੇ ਪ੍ਰਗਟ ਹੋ ਜਾਂਦੀ, ਵੀ ਇਹ ਮਾਈ ਆਉਂਦੀ ਕਿੱਥੋਂ ਹੈ। ਇਹਦੇ ਨਾਲ ਵੀ ਹੋਰ ਕੋਈ ਵਿਅਕਤੀ ਨਜ਼ਰ ਨਹੀਂ ਆਉਂਦਾ ਜਿਹਦੇ ਕੋਲੋਂ ਪੁੱਛੀਏ। ਨਾਲ ਜਿਹੜੇ ਸਿੱਖ ਸੀ ਸੇਵਾ ਕਰਨ ਵਾਲੇ, ਉਹ ਇਸ ਮਾਈ ਨੂੰ ਵੇਖ ਕੇ ਬੜੇ ਅਚੰਭਤ ਹੁੰਦੇ, ਬਹੁਤ ਜ਼ਿਆਦਾ ਹੈਰਾਨ ਹੁੰਦੇ ਨੇ। ਤਿਸ ਇਸਤਰੀ ਕੋ ਭੇਵ ਨ ਲਹੈ। ਹੁਣ ਉਸ ਇਸਤਰੀ ਦੇ ਭੇਦ ਦਾ ਨੀ ਪਤਾ ਲੱਗਦਾ, ਉਹਦਾ ਰਹੱਸ ਨੀ ਪਤਾ ਲੱਗਦਾ ਵੀ ਇਹ ਮਾਈ ਆਉਂਦੀ ਕਿੱਥੋਂ ਹੈ, ਜਾਂਦੀ ਕਿੱਥੇ ਹੈ। ਸਿੱਖ ਵੇਖ ਕੇ ਹੈਰਾਨ ਤਾਂ ਹੁੰਦੇ ਨੇ ਪਰ ਇਹਦਾ ਭੇਦ ਪਤਾ ਨਹੀਂ ਲੱਗ ਰਿਹਾ। ਸੇਵਾ ਕਰਤੀ ਹੱਥ ਪਸਾਰੇ। ਨਾਲੇ ਇੱਕ ਹੈਰਾਨੀ ਦੀ ਗੱਲ ਹੋਰ ਹੈ ਵੀ ਜਦੋਂ ਸਿਰ ਤੇ ਨੇ ਟੋਕਰੀ ਰੱਖੀ ਹੁੰਦੀ ਹੈ ਮਿੱਟੀ ਦੀ ਤੇ ਸੇਵਾ ਕਰਦਿਆਂ ਕਰਦਿਆਂ ਆਪਣਾ ਹੱਥ ਹਿਲਾਉਂਦੀ ਹੈ, ਅੱਗੇ ਪਿੱਛੇ ਹੱਥ ਨੂੰ ਕਰਦੀ ਸੱਜੇ ਹੱਥ ਨਾਲ, ਪਤਾ ਨਹੀਂ ਹੱਥ ਕਿਉਂ ਹਿਲਾਉਂਦੀ ਇਹ ਵੀ ਨਹੀਂ ਪਤਾ। ਸਿੱਖ ਹੈਰਾਨ ਵੀ ਹੁੰਦੇ ਨੇ ਵੀ ਟੋਕਰੀ ਸਿਰ ਤੇ ਮਿੱਟੀ ਦੀ ਚੁੱਕੀ ਹੁੰਦੀ ਹੈ, ਨਾਲੇ ਸੇਵਾ ਕਰਦਿਆਂ ਆਪਣਾ ਹੱਥ ਵੀ ਹਿਲਾਉਂਦੀ ਹੈ। ਪਲਨਾ ਕੋ ਚੁਲਾਵਨ ਤਾਰੇ। ਇਦਾਂ ਹੱਥ ਹਿਲਾਉਂਦੀ ਹੈ ਜਿਵੇਂ ਕਿਸੇ ਬੱਚੇ ਦਾ ਪੰਘੂੜਾ ਫੜ ਕੇ ਹਿਲਾਈਦਾ, ਵੀ ਬੱਚੇ ਦਾ ਪੰਘੂੜਾ ਹੁੰਦਾ ਨਾ ਪਲਨਾ ਹੁੰਦਾ, ਤੇ ਬੱਚੇ ਦੇ ਪੰਘੂੜੇ ਨੂੰ ਫੜ ਕੇ ਜਿਵੇਂ ਹੱਥ ਨਾਲ ਝੂੰਟਾ ਦੇਈਦਾ ਹੁਲਾਰਾ ਦੇਈਦਾ, ਇਦਾਂ ਆਪਣੇ ਹੱਥ ਦੇ ਨਾਲ ਹੁਲਾਰਾ ਦਿੰਦੀ ਹੈ। ਬਹੁ ਕਾਰ ਕੋ ਕਰੇ ਬਣਾਏ। ਫਿਰ ਸਾਰਾ ਦਿਨ ਸੇਵਾ ਵਿੱਚ ਲੱਗ ਜਾਂਦੀ, ਜਦੋਂ ਕਿਤੇ ਸਮਾਂ ਲੱਗਦਾ ਫਿਰ ਹੱਥ ਹਿਲਾਉਂਦੀ ਹੈ, ਫਿਰ ਸੇਵਾ ਵਿੱਚ ਜੁੜ ਜਾਂਦੀ ਹੈ। ਸੇਵਾ ਬਹੁਤ ਭਾਰੀ ਕਰਦੀ, ਬਹੁਤ ਜ਼ਿਆਦਾ ਸੇਵਾ ਕਰਦੀ ਹੈ, ਮਾਨੋ ਸੇਵਾ ਦਾ ਰੂਪ ਹੀ ਬਣ ਗਈ ਹੈ। ਪੁਨ ਕਟਕਾ ਮੈਂ ਦੇਤ ਚੁਲਾਏ। ਕਹਿੰਦੇ ਜਦੋਂ ਘੜੀ ਕੁ ਬੀਤਦੀ ਹੈ ਸੇਵਾ ਕਰਦਿਆਂ ਫਿਰ ਖਲੋ ਕੇ ਹੱਥ ਹਿਲਾਉਂਦੀ, ਹੱਥ ਹਿਲਾ ਕੇ ਫਿਰ ਚੱਲ ਪੈਂਦੀ, ਘੜੀ ਕ ਦਾ ਸਮਾਂ ਬੀਤਦਾ ਫਿਰ ਹੱਥ ਹਿਲਾਉਂਦੀ ਹੈ,
ਤੇ ਫਿਰ ਸੇਵਾ ਵਿੱਚ ਲੱਗ ਜਾਂਦੀ। ਏਦਾਂ ਘੜੀ ਕੁ ਬਾਅਦ ਹੱਥ ਹਿਲਾ ਕੇ ਜਿਵੇਂ ਕੋਈ ਪੰਗੂੜਾ ਹਿਲਾਈਦਾ, ਏਦਾਂ ਇਹ ਕੌਤਕ ਪ੍ਰਗਟ ਕਰਦੀ ਹੈ। ਕਹਤੇ ਆਵੇ ਜਾਏ ਹਮੇਸ਼। ਨਾਲੇ ਸਿੱਖ ਹੈਰਾਨ ਹੋ ਕੇ ਵੇਖਦੇ ਨੇ ਵੀ ਇਹ ਮਾਈ ਆਉਂਦੀ ਕਿੱਥੋਂ ਹੈ, ਹਮੇਸ਼ਾ ਆਉਂਦੀ, ਰੋਜ਼ ਸੇਵਾ ਕਰਦੀ, ਜਦੋਂ ਦੀ ਸੇਵਾ ਚੱਲ ਰਹੀ ਆ ਰੋਜ਼ ਆਉਂਦੀ ਬਿਨਾਂ ਨਾਗਾ, ਤੇ ਫਿਰ ਜਾਂਦੀ ਕਿੱਥੇ ਆ ਸੇਵਾ ਕਰਕੇ, ਇਹ ਵੀ ਨੀ ਪਤਾ ਲੱਗਦਾ। ਨੈ ਜਾਣੇ ਸਭ ਬਿਸਮ ਵਿਸ਼ੇਸ਼। ਪਤਾ ਨੀ ਲੱਗ ਰਿਹਾ ਸਿੱਖਾਂ ਨੂੰ, ਸਭ ਹੈਰਾਨ ਨੇ, ਸਭ ਦੀ ਮਤ ਜਿਹੜੀ ਹੈ ਚੱਕਰਤ ਹੈ, ਸਭ ਵਿਸਮਾਦ ਵਿੱਚ ਹਨ। ਦੂਜੇ ਹੱਥ ਪਸਾਰਤ ਹੈਰੇ। ਇੱਕ ਤਾਂ ਇਹ ਗੱਲ ਦੀ ਹੈਰਾਨੀ ਸੀ ਵੀ ਇਹ ਮਾਈ ਹੈ ਕਿੱਥੋਂ ਦੀ, ਰਹਿਣ ਵਾਲੀ ਕਿੱਥੋਂ ਦੀ, ਆਉਂਦੀ ਕਿੱਥੋਂ ਹੈ, ਜਾਂਦੀ ਕਿੱਥੇ ਹੈ। ਦੂਜੀ ਹੈਰਾਨੀ ਇਸ ਗੱਲ ਦੀ ਸੀ ਵੀ ਮਾਈ ਸੇਵਾ ਕਰਦਿਆਂ ਘੜੀ ਕੁ ਪਿੱਛੋਂ ਹੱਥ ਹਿਲਾਉਂਦੀ, ਵੀ ਹੱਥ ਪਸਾਰ ਕੇ ਨਾ ਹੱਥ ਹਿਲਾਉਂਦੀ ਹੈ, ਤੇ ਹੱਥ ਕਿਉਂ ਹਿਲਾਉਂਦੀ ਹੈ ਵੀ ਏਦਾਂ ਜਿਵੇਂ ਪੰਗੂੜੇ ਨੂੰ ਝੂੰਟਾ ਦੇਈਦਾ, ਹਲੂਰਾ ਦੇਈਦਾ, ਏਦਾਂ ਆਪਣਾ ਹੱਥ ਹਿਲਾਉਂਦੀ ਹੈ, ਇਹ ਵੀ ਹੈਰਾਨੀ ਦੀ ਗੱਲ ਹੈ। ਲਖੇ ਨਗਤ ਅਚਰਜ ਬਡੇਰੇ। ਬੜੀ ਹੈਰਾਨੀ ਹੁੰਦੀ ਸਿੱਖਾਂ ਨੂੰ ਵੇਖ ਕੇ, ਪਰ ਪਤਾ ਨਹੀਂ ਲੱਗ ਰਿਹਾ। ਬਹੁਤ ਸਾਰੇ ਅਸਲ ਵਿੱਚ ਕੌਤਕ ਉਸੇ ਨੂੰ ਕਹਿੰਦੇ ਨੇ ਜਿਹੜਾ ਸਾਡੀ ਸਮਝ ਵਿੱਚ ਨਹੀਂ ਆਉਂਦਾ। ਜਿਹੜਾ ਸਮਝ ਵਿੱਚ ਆ ਜਾਵੇ ਫਿਰ ਉਹ ਕੌਤਕ ਨਹੀਂ ਰਹਿੰਦਾ। ਕੌਤਕ ਉਹ ਹੈ, ਕਰਾਮਾਤ ਉਹ ਹੈ ਜਿਹੜਾ ਸਾਡੀ ਬੁੱਧੀ ਤੋਂ ਪਰੇ ਹੋਵੇ, ਉਹਨੂੰ ਕਰਾਮਾਤ ਕਹਿੰਦੇ ਨੇ, ਉਹਨੂੰ ਸ਼ਕਤੀ ਕਹਿੰਦੇ ਨੇ। ਸੋ ਸਿੱਖਾਂ ਨੇ ਵੇਖਿਆ ਵੀ ਇਹ ਸਮਝ ਨਹੀਂ ਆਈ ਵੀ ਇਹ ਕਰ ਕੀ ਰਹੀ ਹੈ ਮਾਈ, ਇਹ ਕਿਸ ਢੰਗ ਦੀ, ਕਿਸ ਢੰਗ ਨਾਲ ਸੇਵਾ ਕਰਦੀ ਹੈ। ਬਹੁਤ ਸਾਰੇ ਸਿੱਖਾਂ ਦੇ ਮਨ ਦੇ ਵਿੱਚ ਇਸ ਤਰ੍ਹਾਂ ਦਾ ਖਿਆਲ ਆਇਆ। ਬੂਝ ਨਾ ਸਕੇ ਪ੍ਰੇਮ ਸੋ ਸੇਵੈ। ਫਿਰ ਉਹਨਾਂ ਸਿੱਖਾਂ ਵਿੱਚ ਇੰਨਾ ਵੀ ਹੌਸਲਾ ਨਹੀਂ ਪੈਂਦਾ ਵੀ ਮਾਈ ਨੂੰ ਪੁੱਛ ਹੀ ਲੈਣ ਅੱਗੇ ਜਾ ਕੇ ਵੀ ਮਾਈ ਕਿੱਥੋਂ ਆਈ ਹੈ, ਕਿਉਂਕਿ ਮਾਈ ਬੜੇ ਪ੍ਰੇਮ ਨਾਲ ਸੇਵਾ ਕਰ ਰਹੀ ਹੈ, ਉਹਨੂੰ ਪੁੱਛ ਵੀ ਨਹੀਂ ਸਕਦੇ। ਉਹ ਕਿਸੇ ਨਾਲ ਬੋਲਦੀ ਨਹੀਂ, ਕਿਸੇ ਨਾਲ ਗੱਲ ਨਹੀਂ ਕਰਦੀ, ਉਹ ਆਪਣੀ ਸੇਵਾ ਵਿੱਚ ਮਸਤ ਹੈ। ਤੇ ਸਿੱਖ ਵੀ ਥੋੜਾ ਜਿਹਾ ਡਰਦੇ ਨੇ, ਮਨ ਦੇ ਵਿੱਚ ਭੈ ਰੱਖਦੇ ਨੇ ਵੀ ਇਹਨੂੰ ਮਾਈ ਨੂੰ ਪੁੱਛੀਏ ਕਿਵੇਂ ਜਾ ਕੇ, ਇਸ ਕਰਕੇ ਸਿੱਖ ਜਾ ਕੇ ਉਹਨੂੰ ਪੁੱਛ ਵੀ ਨਹੀਂ ਸਕਦੇ। ਕਰੇ ਕਾਰ ਕੋ ਲਖੇ ਨਾ ਭੇਵੇ। ਪਰ ਜਿਹੜੀ ਉਹ ਕਾਰ ਕਰਦੀ ਆ ਉਹਦਾ ਭੇਦ ਨਹੀਂ ਸਮਝ ਆਉਂਦਾ ਸਿੱਖਾਂ ਨੂੰ ਵੀ ਇਹ ਹੋ ਕੀ ਰਿਹਾ, ਮਾਈ ਹੱਥ ਕਿਉਂ ਹਿਲਾਉਂਦੀ ਹੈ, ਤੇ ਆਉਂਦੀ ਕਿੱਥੋਂ ਹੈ, ਰਾਤ ਨੂੰ ਇੱਕਦਮ ਅਲੋਪ ਹੋ ਜਾਂਦੀ, ਕਿੱਥੇ ਚਲੀ ਜਾਂਦੀ ਹੈ। ਬੜੇ ਹੈਰਾਨ ਨੇ ਸਿੱਖ, ਬਹੁਤ ਸਾਰੇ ਸਿੱਖਾਂ ਦੇ ਮਨ ਦੇ ਵਿੱਚ ਇਸ ਤਰ੍ਹਾਂ ਦਾ ਸੰਦੇਹ ਉੱਠਿਆ ਹੈ। ਆਪਸ ਮੇਂ ਚਰਚਾ ਬੋ ਕਰੇ। ਕਈ ਆਪਸ ਵਿੱਚ ਚਰਚਾ ਵੀ ਕਰਨ ਲੱਗ ਪਏ। ਬਹੁਤੇ ਸਿੱਖ ਤਾਂ ਸੇਵਾ ਨੂੰ ਹੀ ਮੁੱਖ ਰੱਖਦੇ, ਕਿਤੇ ਕੀ ਹੋ ਰਿਹਾ ਉਹਨਾਂ ਨੂੰ ਨਹੀਂ ਪਤਾ, ਪਰ ਬਹੁਤੇ ਜਿਹੜੇ ਦੁਨਿਆਵੀ ਸੋਚ ਵੀ ਰੱਖਦੇ ਨੇ ਉਹਨਾਂ ਵਿੱਚ ਖਿਆਲ ਵੀ ਆ ਜਾਂਦਾ ਵੀ ਇਹ ਕੀ ਹੋ ਰਿਹਾ, ਇਹ ਕਿਸ ਤਰ੍ਹਾਂ ਹੋ ਰਿਹਾ, ਉਹਨਾਂ ਅੰਦਰ ਸਵਾਲ ਵੀ ਫੁਰਦੇ ਨੇ। ਏਦਾਂ ਇਹ ਜਿਹੜੇ ਕੁਝ ਕੁ ਸਿੱਖ ਸੀ ਇਹਨਾਂ ਨੇ ਫਿਰ ਆਪਸ ਵਿੱਚ ਚਰਚਾ ਕਰਨੀ ਵੀ ਸ਼ੁਰੂ ਕੀਤੀ। ਕਿਸੂ ਕੋ ਕੁਛ ਸਮਝ ਨਾ ਪਰੇ। ਕਿਸੇ ਨੂੰ ਕੁਝ ਵੀ ਸਮਝ ਵੀ ਨਹੀਂ ਪੈਂਦਾ ਵੀ ਇਹ ਹੋ ਕੀ ਰਿਹਾ, ਸਮਝ ਵਿੱਚ ਵੀ ਕਿਸੇ ਦੇ ਨਹੀਂ ਆਉਂਦਾ। ਅੰਤਰ ਬ੍ਰਿਤ ਇਕਾਗਰ ਸੁਰਤ। ਕਹਿੰਦੇ ਵੀ ਇਹ ਮਾਈ ਦੀ ਬਿਰਤੀ ਅੰਤਰਮੁਖੀ ਹੈ, ਇਹਦੀ ਸੁਰਤੀ ਵੀ ਅੰਤਰਮੁਖੀ, ਬਾਹਰ ਕੀ ਹੋ ਰਿਹਾ ਕੋਈ ਇਹਦੇ ਨਾਲ ਕਿਸੇ ਨਾਲ ਇਹਦਾ ਕੋਈ ਮਤਲਬ ਨਹੀਂ, ਇਹਦੀ ਬਿਰਤੀ ਜਿਹੜੀ ਹੈ ਉਹ ਅੰਤਰਮੁਖੀ ਹੈ। ਅੰਤਰਮੁਖੀ ਹੋਣੀ ਬਿਰਤੀ ਖਾਲਸਾ ਜੀ, ਇਹ ਬੜੀ ਵੱਡੀ ਦਾਤ ਹੈ ਪਰਮੇਸ਼ਰ ਦੀ। ਬਿਰਤੀ ਅੰਤਰਮੁਖੀ ਹੁੰਦੀ ਨਹੀਂ, ਸਾਡੀਆਂ ਬਿਰਤੀਆਂ ਬਾਹਰ ਮੁਖੀ ਨੇ, ਘੋੜਿਆਂ ਤੇ ਸਵਾਰ ਹੋ ਕੇ ਸਾਡੇ ਮਨ ਦੀਆਂ ਬਿਰਤੀਆਂ ਦੌੜੀਆਂ ਰਹਿੰਦੀਆਂ। ਘੋੜੇ ਕਿਹੜੇ ਨੇ? ਸਾਡੀਆਂ ਇੰਦਰੀਆਂ, ਕਦੇ ਅੱਖਾਂ ਦੇ ਘੋੜਿਆਂ ਤੇ ਸਵਾਰ ਹੋ ਕੇ, ਕਦੇ ਕੰਨਾਂ ਦੇ, ਕਦੇ ਜ਼ੁਬਾਨ ਦੇ, ਕਦੇ ਨਾਸਕਾਂ ਦੇ, ਬਿਰਤੀਆਂ ਬਾਹਰ ਨੂੰ ਹੀ ਦੌੜਦੀਆਂ ਨੇ। ਇਸ ਕਰਕੇ ਇਹਨਾਂ ਨੂੰ ਅੰਤਰਮੁਖੀ ਬਣਾਉਣਾ, ਇਹ ਵੀ ਗੁਰੂ ਦੀ ਕਿਰਪਾ ਚਾਹੀਦੀ, ਅਭਿਆਸ ਨਾਲ, ਸਾਧਨਾ ਨਾਲ ਹੀ ਇਹ ਸਾਰੀ ਖੇਡ ਬਣਦੀ ਹੈ। ਉਸ ਵਕਤ ਸਿੱਖ ਕਹਿੰਦੇ ਵੀ ਇਸ ਮਾਈ ਦੀ ਜਿਹੜੀ ਬਿਰਤੀ ਆ ਉਹ ਅੰਤਰਮੁਖੀ ਹੈ, ਇਹਦਾ ਜਿਹੜਾ ਧਿਆਨ ਹੈ ਅੰਦਰ ਇਕਾਗਰ ਹੋ ਰਿਹਾ, ਇਹਦੀ ਸੁਰਤ ਜਿਹੜੀ ਆ ਉਹ ਅੰਦਰ ਇਕਾਗਰ ਹੈ। ਕਾਰ ਕਰਨ ਮੈਂ ਧਰਤੀ ਫੁਰਤ। ਜਿਹੜੀ ਕਾਰ ਸੇਵਾ ਚੱਲ ਰਹੀ ਹੈ, ਸੇਵਾ ਬੜੀ ਫੁਰਤੀ ਨਾਲ ਕਰਦੀ ਹੈ ਮਾਈ, ਸੇਵਾ ਵੀ ਬੜੀ ਫੁਰਤੀ ਨਾਲ, ਵੀ ਥਕਾਵਟ ਵੀ ਨਹੀਂ ਹੁੰਦੀ ਮਾਈ ਇਸ ਢੰਗ ਨਾਲ ਸੇਵਾ ਕਰਦੀ, ਟੋਕਰੀ ਢੋਣ ਦੀ, ਮਿੱਟੀ ਢੋਣ ਦੀ, ਫਿਰ ਇੱਟਾਂ ਢੋਣ ਦੀ, ਗਾਰਾ ਢੋਣ ਦੀ, ਚੂਨਾ ਢੋਣ ਦੀ, ਜਿਹੜੀ ਸੇਵਾ ਮਿਲ ਜੇ ਕਰਦੀ, ਬੜੀ ਫੁਰਤੀ ਨਾਲ, ਬੜੀ ਕਾਹਲੀ ਨਾਲ ਸੇਵਾ ਕਰਦੀ ਹੈ। ਨਿਤ ਪ੍ਰਤ ਸੇਵਾ ਮੈਂ ਹਿਤਵਾਨੇ, ਬਿਨ ਆਲਸ ਉਦ
ਕਮ ਬੋਠਾਨੇ। ਭਿੰਨਤਾ ਪ੍ਰਤੀ ਇਹ ਮਾਤਾ ਮਾਈ ਜਿਹੜੀ ਹੈ ਬੜੀ ਹਿੱਤ ਨਾਲ ਸੇਵਾ ਕਰਦੀ ਹੈ ਔਰ ਇਹਦੇ ਮਨ ਦੇ ਵਿੱਚ ਕੋਈ ਆਲਸ ਨਹੀਂ ਹੈ, ਆਲਸੀ ਵੀ ਨਹੀਂ, ਬੜੇ ਉੱਦਮ ਨਾਲ ਬੜੇ ਪੁਰਸ਼ਾਰਥ ਨਾਲ ਸੇਵਾ ਕਰਦੀ, ਬੜੀ ਮਿਹਨਤ ਨਾਲ ਉੱਦਮ ਹੈ, ਸੇਵਾ ਕਰਦਿਆਂ ਆਲਸ ਨਹੀਂ ਆਉਂਦਾ। ਜਿਹੜੇ ਗੁਰਮੁਖ ਨੇ ਉਹ ਸੇਵਾ ਕਰਦਿਆਂ ਕਦੇ ਆਲਸ ਨਹੀਂ ਕਰਦੇ, ਤੇ ਆਮ ਕਰਕੇ ਵੈਸੇ ਬਹੁਤਿਆਂ ਦਾ ਸੁਭਾਅ ਸੇਵਾ ਕਰਦਿਆਂ ਭਾਵੇਂ ਆਲਸ ਆਉਣ ਲੱਗ ਪਵੇ, ਦੁਨਿਆਵੀ ਕੰਮ ਕਰਦਿਆਂ ਆਲਸ ਨਹੀਂ ਆਉਂਦੀ, ਗੁਰਮੁਖਾਂ ਨੂੰ ਸੇਵਾ ਕਰਦਿਆਂ ਨਹੀਂ ਆਲਸ ਆਉਂਦੀ। ਤੇ ਕਹਿੰਦੇ ਮਾਈ ਸਿੱਖ ਆਪਸ ਵਿੱਚ ਚਰਚਾ ਕਰ ਰਹੇ ਨੇ, ਕਹਿੰਦੇ ਵੀ ਇਹਦੇ ਚ ਆਲਸ ਵੀ ਕੋਈ ਨਹੀਂ, ਬੜੀ ਭਾਰੀ ਮਿਹਨਤ ਦੇ ਨਾਲ ਇਹ ਸੇਵਾ ਕਰਦੀ ਹੈ, ਉੱਦਮ ਕਰਦੀ ਹੈ। ਬਹੁਤ ਦਿਵਸ ਇਸ ਭਾਂਤ ਬਿਤਾਏ। ਇਸੇ ਤਰ੍ਹਾਂ ਕਈ ਦਿਨ ਬੀਤ ਗਏ, ਪਰ ਕਿਸੇ ਸਿੱਖ ਨੇ ਮਾਈ ਨੂੰ ਨਹੀਂ ਪੁੱਛਿਆ ਵੀ ਤੂੰ ਕੌਣ ਹੈ, ਕਿੱਥੋਂ ਆਉਣੀ। ਸਭ ਗੱਲਾਂ ਤਾਂ ਕਰਦੇ ਨੇ ਆਪਸ ਵਿੱਚ, ਕਈ ਸਿੱਖ ਮਿਲ ਕੇ ਚਰਚਾ ਵੀ ਕਰਦੇ ਨੇ। ਏਦਾਂ ਕਈ ਦਿਨ ਬਤੀਤ ਹੋ ਗਏ, ਉਹ ਮਾਈ ਹਰ ਰੋਜ਼ ਉਸੇ ਤਰ੍ਹਾਂ ਬਿਨਾਂ ਨਾਗਾ ਸੇਵਾ ਕਰਨ ਵਾਸਤੇ ਆਉਂਦੀ ਹੈ। ਅਚਰਜ ਮੈਂ ਨਿਤ ਸਿੱਖ ਸਮੁਦਾਏ। ਜਿਹੜੇ ਸਿੱਖ ਨੇ ਉਹ ਵੀ ਸਾਰੇ ਅਚਰਜ ਨੇ, ਸਿੱਖਾਂ ਅੰਦਰ ਵੀ ਬੜੀ ਹੈਰਾਨੀ ਹੈ, ਉਹ ਜਾਣਨਾ ਚਾਹੁੰਦੇ ਨੇ, ਸਿੱਖਾਂ ਦੇ ਮਨਾਂ ਵਿੱਚ ਵੀ ਜਾਣਨ ਦੀ ਅਭਿਲਾਖਾ, ਪਤਾ ਲੱਗੇ ਵੀ ਇਹ ਮਾਈ ਹੈ ਕੌਣ। ਹੱਥ ਵੀ ਹਿਲਾਉਂਦੀ, ਇਹਦਾ ਵੀ ਪਤਾ ਨਹੀਂ ਲੱਗਦਾ ਵੀ ਹੱਥ ਕਿਉਂ ਹਿਲਾਉਂਦੀ। ਜਾਂ ਤਾਂ ਹੋਵੇ ਨਾ ਵੀ ਕਈਆਂ ਨੂੰ ਆਦਤ ਹੁੰਦੀ ਹੱਥ ਹਿਲਾਉਣ ਦੀ, ਉਸ ਢੰਗ ਨਾਲ ਵੀ ਨਹੀਂ, ਘੜੀ ਕੁ ਬਾਅਦ ਹੱਥ ਹਿਲਾਉਂਦੀ ਹਿਲਾਉਂਦੀ, ਤੇ ਹੱਥ ਵੀ ਇਸ ਤਰ੍ਹਾਂ ਹਿਲਾਉਂਦੀ ਜਿਵੇਂ ਕਿਸੇ ਪੰਗੂੜੇ ਨੂੰ ਫੜ ਕੇ ਹੁਲਾਰਾ ਦਿੱਤਾ ਹੋਵੇ, ਏਦਾਂ ਹੱਥ ਹਿਲਾਉਂਦੀ ਹੈ। ਤੇ ਗੁਰੂ ਕੇ ਸਿੱਖ ਬੜੇ ਅਚਰਜ ਨੇ, ਬੜੇ ਹੈਰਾਨ ਹਨ। ਮਿਲ ਸਗਰੇ ਸਤ ਗੁਰ ਪੈ ਗਏ। ਇਹਨਾਂ ਨੇ ਵੇਖਿਆ ਵੀ ਮਾਈ ਨੂੰ ਪੁੱਛਣ ਦੀ ਬਜਾਏ ਆਪਾਂ ਸਤਿਗੁਰਾਂ ਨੂੰ ਹੀ ਪੁੱਛੀਏ। ਸਿੱਖਾਂ ਆਖਿਆ ਵੀ ਆਪਣੇ ਮਨ ਦਾ ਜਿਹੜਾ ਸੰਦੇਹ ਹੈ ਇਹਨੂੰ ਮਿਟਾਉਣ ਵਾਸਤੇ, ਇਹਨੂੰ ਦੂਰ ਕਰਨ ਵਾਸਤੇ ਸਤਿਗੁਰਾਂ ਦੇ ਕੋਲ ਚੱਲੀਏ ਤੇ ਸਤਿਗੁਰਾਂ ਨੂੰ ਚੱਲ ਕੇ ਜਾ ਕੇ ਬੇਨਤੀ ਕਰੀਏ। ਬਿਸਮਤ ਮਤ ਸੋ ਬੂਜਤ ਪਏ। ਆਖਿਰਕਾਰ ਇਹ ਸਿੱਖ ਚੱਲ ਕੇ ਸਤਿਗੁਰਾਂ ਕੋਲ ਆਏ, ਬੜੀ ਹੈਰਾਨੀ ਨਾਲ ਬਿਸਮਾਦ ਵਿੱਚ ਆ ਕੇ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਨੂੰ ਪੁੱਛਣ ਲੱਗੇ। ਹੇ ਪ੍ਰਭ ਜੀ ਆਵਤ ਇੱਕ ਮਾਈ, ਮਿਲਤ ਸਬਨ ਮੈਂ ਕਾਰ ਕਮਾਈ। ਕਹਿਣ ਲੱਗੇ ਸਿੱਖ ਸਤਿਗੁਰਾਂ ਨੂੰ, ਪ੍ਰਭੂ ਜੀ ਇੱਕ ਮਾਈ ਆਉਂਦੀ ਹੈ, ਪਤਾ ਨਹੀਂ ਸਾਨੂੰ ਵੇਖ ਕੇ ਹੈਰਾਨੀ ਹੁੰਦੀ ਹੈ, ਉਸ ਮਾਈ ਨੂੰ ਸਾਰਿਆਂ ਸਿੱਖਾਂ ਵਿੱਚ ਮਿਲ ਕੇ ਉਹ ਅੱਗੇ ਹੋ ਕੇ ਮੂਹਰੇ ਹੋ ਕੇ ਸੇਵਾ ਕਰਦੀ ਹੈ ਤੇ ਸੇਵਾ ਵੀ ਬੜੀ ਭਾਵਨਾ ਨਾਲ ਕਰਦੀ ਹੈ। ਜਾ ਮਨ ਮੈਂ ਅਲੋਪ ਹੋਏ ਜਾਏ। ਮਹਾਰਾਜ ਜੀ ਜਦੋਂ ਰਾਤ ਪੈਂਦੀ ਹੈ, ਸੇਵਾ ਸਮਾਪਤ ਹੁੰਦੀ ਹੈ, ਉਸ ਵੇਲੇ ਉਹ ਮਾਈ ਇਕਦਮ ਅਲੋਪ ਹੋ ਜਾਂਦੀ ਹੈ ਸਾਰਿਆਂ ਦੇ ਵੇਖਦਿਆਂ। ਸਭ ਕੇ ਦੇਖਤ ਦਿਖਤ ਨਕਾਏ। ਸਾਰਿਆਂ ਦੇ ਵੇਖਦਿਆਂ ਵੇਖਦਿਆਂ ਮਾਈ ਅਲੋਪ ਹੋ ਜਾਂਦੀ ਹੈ, ਮੁੜ ਕੇ ਨਜ਼ਰ ਨਹੀਂ ਆਉਂਦੀ। ਪ੍ਰਾਤ ਹੋਤ ਪ੍ਰਗਟ ਪੁਨ ਤੈਸੇ। ਜਦੋਂ ਅਗਲਾ ਦਿਨ ਚੜ੍ਹਦਾ ਹੈ ਤੇ ਦਿਨ ਚੜ੍ਹਦਿਆਂ ਮਾਈ ਫੇਰ ਉੱਥੇ ਸੇਵਾ ਕਰਦੀ ਹੁੰਦੀ, ਰਾਤ ਨੂੰ ਅਲੋਪ ਹੋ ਜਾਂਦੀ, ਪਤਾ ਹੀ ਨਹੀਂ ਲੱਗਦਾ ਕਿੱਥੇ ਗਈ। ਤੇ ਜਦੋਂ ਸਵੇਰੇ ਦਿਨ ਚੜ੍ਹਦਾ ਤੇ ਸਵੇਰੇ ਦਿਨ ਚੜ੍ਹਦਿਆਂ ਫੇਰ ਉਹ ਮਾਈ ਮਹਾਰਾਜ ਜੀ ਪ੍ਰਗਟ ਹੋ ਕੇ ਸਾਹਮਣੇ ਆ ਜਾਂਦੀ ਹੈ। ਕਰਤ ਕਾਰ ਸਭ ਸਿੱਖਣ ਜੈਸੇ। ਮਹਾਰਾਜ ਜੀ ਸਾਰਿਆਂ ਸਿੱਖਾਂ ਦੇ ਵਿੱਚ ਮਿਲ ਕੇ ਜਿਵੇਂ ਦੂਜੇ ਸਿੱਖ ਸੇਵਾ ਕਰਦੇ ਨੇ, ਏਦਾਂ ਉਹ ਮਾਈ ਵੀ ਉਹਨਾਂ ਨਾਲ ਮਿਲ ਕੇ ਵਿੱਚ ਰਲ ਕੇ ਸੇਵਾ ਕਰਦੀ ਹੈ। ਇੱਕ ਅਚਰਜ ਪੁਨ ਕਰਤ ਸੋ ਔਰ। ਮਹਾਰਾਜ ਜੀ ਇੱਕ ਹੈਰਾਨੀ ਦੀ ਗੱਲ ਹੋਰ ਹੈ, ਇੱਕ ਹੈਰਾਨੀ ਵਾਲੀ ਗੱਲ ਅਸੀਂ ਹੋਰ ਉਹਦੇ ਵਿੱਚ ਵੇਖਦੇ ਹਾਂ। ਕਾਰ ਕਰਤ ਬੈਠਤ ਜਿਸ ਠੌਰ। ਜਦੋਂ ਸੇਵਾ ਕਰਕੇ ਜੇ ਕਿਤੇ ਉਹ ਬੈਠਦੀ ਹੈ, ਜਿਹੜੀ ਜਗ੍ਹਾ ਤੇ ਆ ਕੇ ਉਹ ਬੈਠਦੀ ਹੈ। ਹੱਥ ਪਸਾਰ ਸੰਕੋਚਿਤ ਫੇਰ। ਉਹ ਆਪਣੀ ਬਾਂਹ ਅੱਗੇ ਨੂੰ ਪਸਾਰਦੀ ਹੈ ਤੇ ਫਿਰ ਇਕੱਠੀ ਕਰ ਲੈਂਦੀ ਹੈ, ਅੱਗੇ ਪਸਾਰਦੀ ਹੈ ਫਿਰ ਇਕੱਠੀ ਕਰ ਲੈਂਦੀ ਹੈ, ਵੀ ਉਹ ਆਪਣੀ ਬਾਂਹ ਵੀ ਜਿਹੜੀ ਹੈ ਉਹ ਹਿਲਾਉਂਦੀ ਹੈ। ਜਾਣੇ ਉਹ ਜਾਏ ਨਾ ਹਾਰੇ ਹੇਰ। ਮਹਾਰਾਜ ਜੀ ਇਹ ਖੇਡ ਵੇਖਦਿਆਂ ਸਾਨੂੰ ਕਈ ਦਿਨ ਹੋ ਗਏ ਨੇ, ਵੇਖ ਵੇਖ ਕੇ ਸਾਡੀ ਮੱਤ ਹਾਰ ਗਈ ਹੈ, ਪਰ ਸਾਨੂੰ ਪਤਾ ਨਹੀਂ ਲੱਗਾ ਵੀ ਇਹ ਕੀ ਭੇਦ ਹੈ, ਕੀ ਰਹੱਸ ਹੈ।
बहुत दिवस के देखत रहे। असि कई दिना दे वेख रहे हैं, कई दिना तो ये कौतक सानू नजर आ रहे है। आज बूझबो तुम सोच है, अज असि महाराज जी तुहानू पुछना चाहने भी साडे मन दे विच संसा आया है। कई दिना दे मन च ख्याल चलते सन, अज असि आप जी दे कोलो पुछना चाहते हां। को है ए कैपुर कर बसे, किम पहुंचे और किम ने दिसे। महाराज सच्चे पातशाह जी असि पुछना चाहते हां भी ये माई है कौन, एदा नगर केड़ा है, ये घर केड़े विच बसदी है, इत्थे किवें पहुंचदी है, इत्थों अचानक जदों जांदी ते फिर ये दिसदी क्यों नहीं। महाराज जी आप जी कृपा करके दसो। करुणा करो वृतांत बतावो। कृपालू दयालु सतगुरु सच्चे पातशाह तुसी कृपा करके सानू ये सारा वृतांत, इस माई दा भी, ये माई दा घर किथे है, अचानक प्रगट हुंदी है, अचानक चली जांदी है, मुड़ के दिसदी नहीं, जदों अलोप हुंदी है वेखदियां वेखदियां अलोप हो जांदी है। महाराज कृपा करके दया करके तुसी सानू सारियां नू दसो और साडे अंदर जिहड़ा सिखां विच भरम पिया होया है इस भरम नू आप जी कृपा करके दूर करो। सुन श्री अमरदास तिन संग। सिखां ने इस तरह सतगुरां नू बेनती कीती, धन गुरु अमरदास साहिब सच्चे पातशाह जी ने बेनती सुनी ते सिखां नू कहण लगे, करियो सुनावन सर्ब प्रसंग। सारा प्रसंग गरीब नवाज पातशाह जी सुना के कहण लगे, काबल में एक सिख है मेरो। पातशाह कहण लगे, भाई सिखो काबल विच एक साडा सिख है, साडे घर नाल प्रेम करन वाला एक प्रेमी सिख काबल विच रहिंदा है। जिसकी एह त्रिया प्रेम कनेरो। आ जिहड़ी इस्त्री नूं तुसी वेखदे हो सेवा करदी नकू, ए उस काबल विच रहण वाले सिख दी घरवाली है, ए ओदी पत्नी है। पती ब्रता बड भागन पली। ए वड्डियां भागां वाली है और पत ब्रता धर्म इहने बड़ा पक्का पालिया, पत ब्रता धर्म च पक्की रहिंदी है और इन्हें अपने पत ब्रता धर्म की पालना कीती है। गुर सेवा के तत्पर टुली। और सतगुरां दे घर दी सेवा, गुरु साहब दे घर दी सेवा, भाव गुरु नानक साहब दे घर चा जिहड़ी सेवा चल रही है, इस सेवा विच तत्पर होके लगी हुई है। पत को परमेश्वर कर जाने। इहदा इह सुभा है भी इन्हें अपने पति नूं परमेश्वर करके जाणिया, अपने पति नूं परमेश्वर रूप करके समझिया है। आयस तिस की सिर पर ठाने। और अपने पति दी आग्या नूं, अपने पति दे हुक्म नूं सिर मथे प्रवान करदी है, सत बचन कह के अपने पति दी आग्या च रहिंदी है। नै पर पुरुष पूरे मन माई। इहदे मन च कदे किसे बगाने पुरुष दा फुरना तक भी नहीं फुरिया, इहदे मन च कदे बगाने पुरुष दा संकल्प तक नहीं आया। सदा प्रेम निज पति के माई। इहदे हिरदे विच सदा अपने पति प्रति प्रेम बनिया होया है, अपने पति प्रति प्रीत बनी हुई है। रिद में ध्यान गुरु को तारत। और अपने हिरदे विच गुरु दा ध्यान धार के रखदी है, गुरु की मूरत अपने हिरदे च बसाउंदी है। बाहर किसको नाए उचारत। बाहर किसे नाल अपने अंदर दी अवस्था प्रगट करके नहीं दसदी, अपने अंदर गुरु की मूरत ध्यान धारदी है और जुबान तो कदे मुंह बोल के कुछ नहीं दसदी। तै सिख ने गुर सेव बताई। उसे सिख ने नू दसिया भी अपनी घरवाली नू भी गुरु घर दे विच सेवा चल रही है, बौली साहब दी सेवा हो रही है। पति सेवत इन शक्ति पाई। इन्हें जदों सुनिया अपने पति दी सेवा करने करके इनू एडी वड्डी शक्ति दी प्राप्ति हुई है। निज इच्छा दा मन पी ऐसे। अपनी इच्छा अनुसार जान वाली हो गई, जिथे मर्जी जा सकदी, इहदे च शक्ति आ गई, अपने पति दी सेवा करके दे चे शक्ति आई है। सिद्धा युत होवत सिद्ध जैसे। जिवें सिद्धां कोल सिद्धियां हुंदियां ने ना,
ਉਦਾਂ ਇਸ ਮਾਈ ਦੇ ਕੋਲ ਵੀ ਸਿੱਧੀਆਂ ਆ ਗਈਆਂ ਨੇ, ਆਪਣੇ ਪਤੀ ਦੀ ਸੇਵਾ ਕਰਦਿਆਂ ਇਹੋ ਜਿਹੀਆਂ ਕਰਾਮਾਤਾਂ ਆ ਗਈਆਂ ਨੇ। ਆਏ ਪ੍ਰਾਤ ਕੋ ਸੇਵ ਕਮਾਵੇ, ਇਹ ਜਦੋਂ ਸਵੇਰ ਹੁੰਦੀ ਤੇ ਕਾਬਲ ਤੋਂ ਆਉਂਦੀ ਹੈ ਚੱਲ ਕੇ, ਸਤਿਗੁਰੂ ਜੀ ਕਹਿੰਦੇ ਨੇੜੇ ਤੇੜੇ ਨਹੀਂ ਆਉਂਦੀ, ਕਾਬਲ ਤੋਂ ਆਉਂਦੀ ਹੈ ਚੱਲ ਕੇ ਤੇ ਆ ਕੇ ਸੇਵਾ ਕਰਦੀ ਹੈ। ਹੋਤ ਸਾਂਝ ਕਾਬਲ ਘਰ ਜਾਵੇ, ਜਦੋਂ ਸ਼ਾਮ ਦਾ ਸਮਾਂ ਹੁੰਦਾ ਤੇ ਫਿਰ ਇਹ ਕਾਬਲ ਵਾਪਸ ਚਲੀ ਜਾਂਦੀ ਹੈ। ਕਰਾਮਾਤੀ ਹੈ, ਉਹਦੇ ਵਾਸਤੇ ਕੋਈ ਬਹੁਤਾ ਪੈਂਡਾ ਨਹੀਂ, ਸ਼ਾਮ ਨੂੰ ਇਹ ਕਾਬਲ ਵਾਪਸ ਘਰ ਚਲੀ ਜਾਂਦੀ ਹੈ। ਸੁੱਤ ਕੋ ਪਲ ਨਾ ਪਰ ਪੋ ਡਾਵੇ, ਮਹਾਰਾਜ ਜੀ ਕਹਿੰਦੇ ਜਦੋਂ ਇਹ ਸੇਵਾ ਕਰਨ ਆਉਂਦੀ ਹੈ ਨਾ, ਇਹਦਾ ਬੱਚਾ ਛੋਟਾ ਹੈ ਤੇ ਉਹਨੂੰ ਪੰਘੂੜੇ ਵਿੱਚ ਲਟਾ ਕੇ ਆਉਂਦੀ ਹੈ, ਜਦੋਂ ਆਉਂਦੀ ਨਾ ਇੱਥੇ ਸੇਵਾ ਕਰਨ ਤੇ ਉਹਨੂੰ ਪੰਘੂੜੇ ਵਿੱਚ ਪਾ ਕੇ ਆਉਂਦੀ, ਪਲਨਾ ਵਿੱਚ ਪਾ ਕੇ ਆਉਂਦੀ ਹੈ। ਨਿਜ ਸ਼ਕਤੀ ਕਰ ਤਿਸੇ ਚੁਲਾਵੇ, ਇੱਥੇ ਬੈਠੀ ਜਦੋਂ ਹੱਥ ਹਿਲਾਉਂਦੀ ਹੈ ਨਾ ਆਪਣੀ ਸ਼ਕਤੀ ਦੇ ਨਾਲ, ਫਿਰ ਉੱਥੇ ਪੰਘੂੜਾ ਹਿਲਦਾ, ਪੰਘੂੜਾ ਹਿਲਦਾ ਤੇ ਉਹ ਬੱਚਾ ਵਿੱਚ ਜੇ ਕੋਈ ਰੋਵੇ ਤੇ ਜਦੋਂ ਪੰਘੂੜਾ ਹਿਲਦਾ ਤੇ ਉਹ ਚੁੱਪ ਕਰਕੇ ਫਿਰ ਆਰਾਮ ਕਰਨ ਲੱਗ ਪੈਂਦਾ। ਏਦਾਂ ਇਹ ਪੰਘੂੜੇ ਨੂੰ ਇੱਥੋਂ ਆਪਣੀ ਸ਼ਕਤੀ ਦੇ ਨਾਲ ਹੱਥ ਨਾਲ ਹਿਲਾਉਂਦੀ ਹੈ। ਕਾਬਲ ਤੇ ਜਬ ਚੱਲਵੇ ਲਾਗੇ, ਜਦੋਂ ਇਹ ਕਾਬਲ ਤੋਂ ਚੱਲਣ ਲੱਗਦੀ ਹੈ, ਪਲਨੇ ਪਰ ਨਿਜ ਸੁੱਤ ਕੋ ਤਿਆਗੇ, ਇਹ ਪੰਘੂੜੇ ਵਿੱਚ ਆਪਣੇ ਪੁੱਤਰ ਨੂੰ ਉੱਥੇ ਛੱਡ ਕੇ ਪਾ ਕੇ ਆਉਂਦੀ ਹੈ। ਬਾਪੀ ਕਾਰ ਕਰੇ ਤਿਸ ਜਾਣੇ, ਇਹਦਾ ਨਾਲ ਇੱਥੇ ਬੌਲੀ ਸਾਹਿਬ ਦੀ ਸੇਵਾ ਕਰੀ ਜਾਂਦੀ ਹੈ ਹੱਥਾਂ ਨਾਲ। ਹੱਥ ਪਸਾਰ ਚੁਲਾਵਨ ਠਾਨੇ, ਫਿਰ ਆਪਣਾ ਹੱਥ ਪਸਾਰ ਕੇ ਪੰਘੂੜਾ ਵੀ ਹਿਲਾਈ ਜਾਂਦੀ, ਬੱਚੇ ਨੂੰ ਵੀ ਝੂਟੇ ਹੁਲਾਰੇ ਜਿਹੜੇ ਹੈ ਉਹ ਝੂਟੇ ਦੇਈ ਜਾਂਦੀ ਹੈ। ਕਰਤੀ ਕਾਰ ਪਸਾਰੇ ਕਰ ਕੋ, ਇਹਦਾ ਸੇਵਾ ਕਰਦਿਆਂ ਕਰਦਿਆਂ ਤਾਂ ਆਪਣਾ ਹੱਥ ਪਸਾਰਦੀ। ਸਿੱਖਾਂ ਨੇ ਪੁੱਛਿਆ ਨੇ ਵੀ ਹੱਥ ਕਿਉਂ ਪਸਾਰਦੀ ਹੈ, ਮਹਾਰਾਜ ਕਹਿੰਦੇ ਪੰਘੂੜਾ ਹਿਲਾਉਂਦੀ ਹੈ ਤਾਂ ਇਹ ਆਪਣਾ ਹੱਥ ਪਸਾਰਦੀ ਹੈ। ਸ਼ਕਤ ਸਮੇਤ ਚੁਲਾਵਨ ਕਰ ਕੋ, ਇਹ ਸ਼ਕਤੀ ਵਾਲੀ ਹੈ ਤਾਂ ਇਹਦੀ ਸ਼ਕਤੀ ਨਾਲ ਉੱਥੇ ਪੰਘੂੜਾ ਹਿਲਦਾ। ਇਸ ਥਲ ਤੇ ਨਿਜ ਪੁੱਤਰ ਲਡਾਵੇ, ਇੱਥੇ ਬੈਠੀ ਜਦੋਂ ਬਹਿੰਦੀ ਹੈ ਨਾ ਤੇ ਇੱਥੇ ਬੈਠੀ ਆਪਣੇ ਪੁੱਤਰ ਨੂੰ ਕਾਬਲ ਵਿੱਚ ਲਾੜ ਲੜਾਉਂਦੀ ਹੈ ਤੇ ਪੁੱਤਰ ਨੂੰ ਏਦਾਂ ਲੱਗਦਾ ਵੀ ਮੇਰੀ ਮਾਂ ਮੇਰੇ ਕੋਲ ਬੈਠੀ ਹੈ, ਏਦਾਂ ਉੱਥੇ ਬੈਠੇ ਨੂੰ ਇਹਦੇ ਬੱਚੇ ਨੂੰ ਇਹਦੇ ਬਾਲਕ ਨੂੰ ਸੁੱਝਦੀ ਹੈ। ਸਹਿਤ ਪ੍ਰੇਮ ਕੇ ਕਾਰ ਕਮਾਵੇ, ਇਹਦਾ ਪ੍ਰੇਮ ਸਹਿਤ ਇੱਥੇ ਸੇਵਾ ਕਰਦੀ ਹੈ। ਨਿਸਮੈ ਕਰ ਕੋ ਜਾਏ ਸੰਭਾਰੇ, ਰਾਤ ਨੂੰ ਫਿਰ ਜਾ ਕੇ ਆਪਣਾ ਘਰ ਬਾਰ ਸੰਭਾਲਦੀ ਹੈ। ਸੁੱਤ ਪਤ ਸਿਓ ਮਿਲ ਆਨੰਦ ਤਾਰੇ, ਜਾ ਕੇ ਫਿਰ ਰਾਤ ਨੂੰ ਆਪਣੇ ਬੱਚੇ ਨੂੰ ਗੋਦ ਚ ਲੈਂਦੀ ਹੈ। ਪਤੀਵ੍ਰਤਾ ਸਾਹਮਣੇ ਧਰਮ ਔਰਤਰੀਆ, ਪਾਤਸ਼ਾਹ ਕਹਿਣ ਲੱਗੇ ਭਾਈ ਇਹ ਗੱਲ ਸੁਣ ਲੋ ਕਿ ਪਤ ਵਰਤਾ ਧਰਮ ਜੈਸਾ ਕਿਸੇ ਇਸਤਰੀ ਵਾਸਤੇ ਕੋਈ ਧਰਮ ਨਹੀਂ। ਇਸਤਰੀ ਦਾ ਸਭ ਤੋਂ ਵੱਡਾ ਧਰਮ ਹੈ ਕਿ ਉਹ ਪਤ ਵਰਤਾ ਧਰਮ ਚ ਰਹੇ, ਪਤ ਵਰਤਾ ਧਰਮ ਜੈਸਾ ਕੋਈ ਧਰਮ ਨਹੀਂ ਹੈ। ਜਿਸ ਤੇ ਮਹਾ ਸ਼ਕਤ ਧਾਰਤ ਹੀ ਹੈ, ਕਹਿੰਦੇ ਜਿਹਦੇ ਨਾਲ ਕਿੱਡੀਆਂ ਵੱਡੀਆਂ ਸ਼ਕਤੀਆਂ ਪ੍ਰਾਪਤ ਹੋ ਸਕਦੀਆਂ ਨੇ। ਮਹਾਰਾਜ ਜੀ ਕਹਿੰਦੇ ਇੱਕ ਸਤੀ ਐਸੀ ਹੋਈ ਹੈ ਵੀ ਉਹਦੇ ਕੋਲ ਏਡੀ ਵੱਡੀ ਸ਼ਕਤੀ ਸੀ ਪਤ ਵਰਤਾ ਧਰਮ ਦੀ ਵੀ ਉਹਨੇ 10 ਦਿਨ ਸੂਰਜ ਨਹੀਂ ਚੜ੍ਹਨ ਦਿੱਤਾ। ਜਦੋਂ ਸਤਿਗੁਰੂ ਜੀ ਨੇ ਬਚਨ ਕਹੇ ਤੇ ਸਿੱਖ ਕਹਿਣ ਲੱਗੇ ਮਹਾਰਾਜ ਸਾਨੂੰ ਕਥਾ ਸੁਣਾਓ ਸਾਰੀ ਵੀ ਕਿਵੇਂ ਉਸ ਸਤੀ ਨੇ 10 ਦਿਨ ਸੂਰਜ ਨਹੀਂ ਸੀ ਉਹਦੇ ਹੋਣ ਦਿੱਤਾ। ਤੋ ਸਤਿਗੁਰੂ ਜੀ ਉਹ ਪ੍ਰਸੰਗ ਸੁਣਾ ਰਹੇ ਨੇ, ਉਹ ਕਥਾ ਆਪ ਜੀ ਅਗਲਿਆਂ ਪ੍ਰਕਰਣਾਂ ਵਿੱਚ ਸਰਵਣ ਕਰੋਗੇ। ਸਾਹਿਬਾਂ ਦਾ ਪਵਿੱਤਰ ਇਤਿਹਾਸ ਕਥਨ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ